أعوذ بالله من الشيطان الرجيم. بسم الله الرحمن الرحيم. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. اللهم كن وليك الحجة ابن الحسن صلواتك عليهم وعلى أبائهم في أول ساعة وفي كل ساعة من ساعة الليل والنهار وليهم وحافظهم وقائدهم وناصرهم ودليلهم وعينا حتى تسكنهم أرض قدما وتمتعه فيها طويلا يا رب محمد وآل محمد عجل فرج آل محمد اللهم صل على محمد وآل محمد صلوات. تھوڑے تھوڑے اگاں دی اوجا ویلی پیچھے جا وے ہاں دیو تھوڑے تھوڑے دو دو قدم اگاں نظر اللہ نیاز ہے سر تو سچا جگ گھتیا تے پیچھے جا بڑھ سی اگے او نیاز حسین جی تکلیف معاف جی اٹھ کے آو جا جا گبو ویلی اللہ اکبر عظمت سیدا بلند تر سلوا علی اللہ محمد و آل محمد. درود پاک پڑھن نال گناہ معاف ہوندے ہیں بندہ ایک بعد منہ دے رٹھے صلوات کائیں نہیں پڑھی صلی اللہ محمد و آل محمد مالک اللہ عبادت قبول فرماوے حاضرین دے اللہ گناہ معاف فرماوے بانیان دی پھوڑی وچ اللہ قبول فرماوے یقینی بات ہے قبول مہر لگ دیئے تاں بادشاہاں دی طرف نوکری لگ دیئے تاں بندہ امام حسین دی پھوڑی وچ اللہ یقینی بات ہے نا بابا مالک تھا کو قدم قدم دے بدلے اللہ اجر عظیم عطا ڈبا نے بھی پھیرا ایک سلوات سارے صاحبان پڑھو اللہم اے ٹھیک ہے کوشش کرو چھویں امام دا تک فرمان سناواں تاکہ اے اباسیا تو تواری جان چھٹ وے چھویں بادشاہ دا فرمان ہے مولا فرمیندن برو دے محشر بڑا روشن اور منور ہو سی ہر اس بندے دا چہرہ سرکار فرمیندن جڑا ساڈی ذات تے کھلے چہرے نال درود پڑھدا ہو سی مل کے سلوات پڑھو بس ٹھیک ہے ہن ٹھیک ہے واتی سلوات بس
ਨੌਕਰੀ ਦਿਓ ਬਾਬਾ ਸਾਰਿਆਂ ਦਾ ਰੂਹ ਹੋਵੇ। ਅੱਛਾ ਮੌਲਾ ਤੱਕ ਸੋਹਣੀ ਸਿਹਤ ਰਹੇ, ਮੌਲਾ ਕੋ ਸੋਹਣੇ ਜਿਤਨਾ ਕੁਝ ਫੜ ਸਕਦੇ ਹੋ ਸਹੀ ਹੈ, ਸਰਦਾਰ ਦੀ ਮਦਦ ਕਰੇ ਇਮਾਮ ਇਹਦਾ ਅਜਰ, ਇਹਦਾ ਅਜਰ ਹੁਸੈਨ ਦੇ ਅੰਮਾ ਦੇ ਮਕਦੂਮੂਰ ਠੀਕ ਹੈ ਤੇਰਾ ਹਮੇ ਕਬ ਹੈ ਤੇਰੀ ਤੇਰੀ ਵਸੂਮ ਗੈ ਰਕਮ ਪੜੋ ਸਲਵਾਹ ਮੌਲਾ ਦੇ ਨਾਮ ਤੇ ਬੁਲੰਦ ਦਰੁਦ ਪਾਕ ਸਾਰੇ ਪੜੋ, ਅੱਲਾਹੁਮਾ ਸੱਲੇ ਅਲਾ ਮੁਹੰਮਦ ਵਾਲੇ ਮੁਹੰਮਦ, ਆਬਾਦ ਰਹੋ ਮਾਲਿਕ ਅੱਲਾ ਇਬਾਦਤ ਕਬੂਲ ਫਰਮਾਓ। ਚੋਰ ਜੋਲ ਯਾਰ ਥੋੜਾ ਜਿਹਾ ਵਧਾ ਮਾਮੂਲ ਜੋ ਚੱਕਰ ਠੀਕ ਹੈ ਬਸ ਤਬੀ ਤਾਂ ਘਬਰਾ ਤਾਂ ਨਹੀਂ ਗਈਆਂ ਹਜ਼ਰੇ ਮਕਦੂਰ ਤੇਰਾ ਸ਼ਰੀਕ ਕੋਈ ਨਹੀਂ ਤੇਰੀ ਮਿਸਾਲ ਸਿਰ ਹਲਾਓ ਚਾ ਮੇਰਾ ਅੱਲਾ ਤੇਰਾ ਸ਼ਰੀਕ ਕੋਈ ਨਹੀਂ ਤੇਰੀ ਮਿਸਾਲ ਕੋਈ ਨਹੀਂ ਤੈਨੂੰ ਜ਼ਵਾਲ ਕੋਈ ਨਹੀਂ ਤੂੰ ਖੜੇ ਮਕਦੂਰ ਹਮੇ ਕਬ ਹੈ ਤੇਰੀ ਤੇਰੀ ਵਸੂਮ ਰਕਮ ਪੜੋ ਸਲਵਾਹ ਮੌਲਾ ਦੇ ਨਾਮ ਤੇ ਬੁਲੰਦ ਪੜੋ ਚਾ ਸਲਵਾਤ ਕੁਝ ਨਹੀਂ ਦਿੰਦਾ ਚਾਚਾ ਹੈਲੋ ਇਹ ਨੌ ਲਾਹਵਣ ਕੋਲੋ ਸਲਵਾਤ ਪੜਦਾ ਕੁਝ ਨਹੀਂ ਦਿੰਦਾ ਪੜੋ ਸਾਰੇ ਸਲਵਾਤ ਅੱਲਾਹ ਸੱਲੇ ਅਲਾ ਮੁਹੰਮਦ ਵਾਲੇ ਮੁਹੰਮਦ ਸਲਵਾਤ ਹੈ ਇਬਾਦਤ ਜਿਹਦੇ ਨਾਲ ਗੁਨਾਹ ਮਾਫ ਹੋਵੇ ਨੇਕੇ ਦੀ ਦਾਫਾ ਹੁੰਦਾ ਹੈ ਆਬਾਦ ਰਹੋ ਠੀਕ ਹੈ ਭਾਈ ਠੀਕ ਹੈ ਬਿਸਮਿਲ੍ਲਾ ਜੀ ਸਲਾਮਤ ਰਹੋ ਆਬਾਦ ਰਹੋ ਤਬੀ ਤਾਂ ਘਬਰਾ ਤਾਂ ਨਹੀਂ ਗਈਆਂ ਹੱਕਾ ਦਿੱਕਾ ਬਾਰ ਚੰਦ ਤੂੰ ਤਾਂ ਯਾਦ ਹੀ ਨਹੀਂ ਆਖੇ ਬੋਲੋ ਹੈਦਰੀ ਯਾਰ ਹੱਕਾ ਕੇ ਖੁਦਾ ਤੂੰ ਹੈ ਤੂੰ ਹੈ ਲਹੋ ਕਲਮ ਪੜਦੇ ਰਹੋ ਸਲਵਾ ਸੱਚੀਆਂ ਦੇ ਨਾਮ ਤੇ ਬੁਲੰਦ ਸਲਵਾਤ ਸਾਰੇ ਸਾਹਿਬਾਨ ਬਾਬਾ ਦੇ ਬੁਲੰਦ ਪੜੋ ਅੱਲਾਹੁਮਾ ਸੱਲੇ ਆਲਾ ਮੁਹੰਮਦ ਵਾਲੇ ਮੁਹੰਮਦ ਮਾਲਿਕ ਅੱਲਾ ਇਬਾਦਤ ਕਬੂਲ ਫਰਮਾਵੇ ਮਾਲਿਕ ਸਾਈਆਂ ਦੇ ਸਦਕੇ ਸਾਕੂ ਤਾਕੂ ਕਹਿਣ ਦਾ ਮੋਹਤਾਜ ਨਾ ਕਰੇ ਆਬਾਦ ਰਹੋ ਭਾਈ ਸਲਾਮਤ ਰਹੋ
बिस्मिल्लाह जी, आबाद रहो, सलामत रहो। मिलके बोलो हरी। ठीक है, हम हिक जात रावण ने बड़ा से ठीक चलता भाई। ठीक है, बात कसीदा पढ़ू। आज तई में लगता है जिम्मे बाटी बंगले महीना थी गया मजले शुरू हो गए। हाँ मलंगा है रो ने लाला ए पेर पीछा कर बो मौला दे अल्लाह मेन मिंबर इवें तणी पावे मैडे तो अखी ते रखो मेरे मुंह ते रखो हुसैन द मिंबर है चंगा नहीं लगता है बाबा। कसीदा जी पढ़ते पाए उर्दू का पढ़ो सरा कि जेड़ा तुस आखो दोवे पढ़ लवे। चलो अच्छा चलो बाब ठीक है पहलो एक कसीदा भी पढ़न दे मलंग उ तू मोहम्मद अली खान का तो कसीदा सुना था सादे सादे अल्फाज का कसीदा जड़ा सुना मन लगे पिछले भाई तू से आए वे वे मजलिस से। अच्छा बिस इन्ना नाल मिल के एक दफा सलवात पढ़ो सारे सब ओ शबीर दे सजदे ने रंग दीन गुलाया है शबीर दे सजदे ने रंग दीन गुलाया है शबीर दे सजदे ने रंग दीन गुलाया है मिल के बोलो हैदरी। ये हुण एडी तां औखी ग्रामर विच कोई कोनी चाचा ये तो वो लफ्ज हैं जिन्हों की सलीस नहीं हो सकती जिनका तर्जमा ही नहीं हो सकता एडे सौखे लफ्ज शबीर दे सजदे ने रंग दीन सिर हलाओ चा कुछ नहीं थींदा रंग दीन को चाचा शबीर दे सजदे ने रंग दीन को लाया है बड़ी मेहरबानी जी जिन मकाम ते बैठे हो फर्द हूँ ठीक है अली दवास्ते ना हला में बड़े ठीक पे बड़ी मेहरबानी बात प्यादा शबीर द सजदे ने रंग दीन को लाया है शबीर द सजदे ने रंग दीन को लाया है शबीर द सजदे ने रंग दीन को लाया है सैयदा मिलके बोल फर सकते हैदरी। नारे ताज बेड़ी आलें दी धूड़ चाड़ी बैठे वे हिक नारा रल के मारे ता कुछ ने मिल के बोलो हैदरी। बात ते कोई चास नहीं है निट्ठा वे आपने आपको डांदा शेर सुनाऊं आ निका वेरोन दो दू नबियां दा तकाबल हजरत इमाम हुसैन नाल लसने तवज्जो है भाई दो नबियां दा तकाबल केड़े नबी इक कायनात दी रहमत सरकार मोहम्मद जंदा कलमा पढ़ के सब मुसलमान है तवज्जो है बाबा मजलिस हुसैन तवज्जो दा ना है वड्डा बंदा होंदे जड़ा आ तबंद होंदी तवज्जो नहीं होंदी
ਉਹਦੀ ਬੇਨਿਆਦੀ ਹੁੰਦੀ ਹੈ, ਠੀਕ ਹੈ ਨਾ। ਬੜੀ ਮਿਹਰਬਾਨੀ, ਦੋ ਨਬੀਆਂ ਦਾ ਤਕਾਬਲ, ਇੱਕ ਹਜ਼ਰਤ ਇਮਾਮ ਹੁਸੈਨ, ਤਵੱਜੋ ਹੈ ਬਾਬਾ ਮੌਲ ਹੁਸੈਨ ਨਾਲ ਸ਼ੇਰ ਸੁਣਾਓ। ਇੱਕ ਨਬੀ ਮਿਲਣ ਵੈਂਦਾ ਹੀ ਆਪਣੇ ਅੱਲਾ ਕੋ, ਕਿੱਥਾਂ ਗਿਆ? ਅਰਸ਼ ਅਜ਼ੀਮ ਤੇ, ਕਿੱਥਾਂ ਗਿਆ? ਹਕੀਮ ਸਾਹਿਬ ਮਜਲਿਸ ਔਖੀ ਫਸੀ ਪਈ ਵੀ ਮੌਲਾ ਗਵਾਹ ਹੈ। ਮੈਂ ਉਹ ਲਾਈਵ ਸੁਣਦਾ ਆਂਦਾ ਪੀਰ ਮਨਜ਼ੂਰ ਸ਼ਾਹ ਕੋਈ ਤੁਸੀਂ ਔਖਾ ਲਹਾਏ, ਮੈਂ ਨੈੱਟ ਤੇ ਸੁਣਦਾ ਆਂਦਾ ਲਾਈਵ ਚੱਲਦੀ ਪਈ ਮੁਲਤਾਨ ਅਦਾਦਾਰੀ ਵਾਲੇ ਦੀ, ਤੇ ਪੀਰ ਮਨਜ਼ੂਰ ਸ਼ਾਹ ਕੋਈ ਔਖਾ ਲਾਇਆ ਹੋਵੇ ਵੱਧ, ਤਾਂ ਮੈਂ ਆਖਿਆ ਵੀ ਅੱਜ ਔਖੇ ਵਜਾਹ ਵੈਂਦੇ ਪਏ, ਅੱਗੇ ਤਾਂ ਸੁਣਾ ਤੁਹਾਨੂੰ ਪਤਾ ਨਹੀਂ, ਅੱਜ ਤੁਹਾਨੂੰ ਖੈਰ ਹੋਵੇ ਸ਼ਾਲਾ। ਸਾਡਾ ਤੁਹਾਡਾ ਨਬੀ ਮਿਲਣ ਵੈਂਦਾ ਹੀ ਆਪਣੇ ਅੱਲਾ ਕਿੱਥਾਂ? ਚਾਚਾ ਅਰਸ਼ ਤੇ, ਕਦਾਂ? ਸ਼ਬੇ ਮੇਰਾਜ, 18 ਸਾਲ ਦੀ ਰਾਤ ਹੋਈ, ਅੱਲਾ ਆਪਣੇ ਪਿਆਰੇ ਨਬੀ ਨਾਲ ਗੱਲਾਂ ਕਰਦੇ ਰਹਾ ਦੇ ਮੁਹੰਮਦ ਅਈ ਮਾਲਕ ਕਾਫਰ ਮੀ ਮੇਰਾ ਮਕਾਨ ਨਹੀਂ ਜਹਾਨ ਨਹੀਂ ਨਵਾਨ ਨਹੀਂ ਖਾਂਦਾ ਨਾ ਪੀਂਦਾ ਨਾ ਸੌਂਦਾ ਨਾ ਜਾਗਦਾ ਨਾ ਮਰਦਾ ਨਾ ਜੀਂਦਾ ਨਾ ਵਾਲਦ ਨਾ ਔਲਾਦਾ, ਨਾ ਮੈਂ ਕਹੀਂ ਨਾ ਲੱਗਦਾ ਨਾ ਮੇਰਾ ਕੋਈ। ਚਾਚਾ ਸਿਰ ਹਿਲਾਓ ਚਾ, ਕਹਿ ਆਖੇ ਸਰਕਾਰ ਮੁਹੰਮਦ ਆ ਕੇ ਕਹਿ ਕੋ ਆਪਣੇ ਅੱਲਾ ਕੋ ਮਾਲਕ ਆ ਫਰਮਾਈ, ਨਾ ਮੈਂ ਕਹੀਂ ਦਾ ਰਿਸ਼ਤੇਦਾਰ ਆ, ਨਾ ਕੋ ਮੇਰਾ ਸੱਕਾ ਹੈ, ਨਾ ਮੇਰਾ ਮੂੰਹ। ਚਾਚਾ ਸਿੱਧਾ ਥੀ ਬਾਲੀ, ਮੈਂ ਅਲੀ ਦਾ ਵਾਸਤੇ। ਅੱਛਾ ਮੌਲਾ ਸੋਹਣੀ ਸੀ ਯਾਤਰੇ ਵੀ, ਚਲੋ ਅਲਾ ਬੈਠਾ ਬਾ ਟੇਕ ਲੱਗਾ ਪਿਆਰਾ ਹੈ। ਅੱਛਾ ਦੁਆ ਕਰ ਛੋੜੇ, ਚਲ ਬਿਸਮਿਲਾ ਜੀ। ਸਰਕਾਰ ਮੁਹੰਮਦ ਅਰਖੀ ਦੀ ਆਪਣੇ ਅੱਲਾ ਕੋ ਮਾਲਕ ਆ ਫਰਮਾਈ, ਮੇਰਾ ਮੂੰਹ ਨਹੀਂ, ਮੇਰੀ ਜ਼ੁਬਾਨ ਨਹੀਂ, ਮੇਰੇ ਹੱਥ ਨਹੀਂ, ਮੇਰੇ ਪੇ ਸਿਰ ਤਾਂ ਹਲਾਓ ਚਾ, ਮੇਰੇ ਪੇਰ ਨਹੀਂ ਮਾਲਕ, ਨਾ ਮੈਂ ਕਹੀਂ ਆਪ ਫਰਮਾਈ, ਨਾ ਮੈਂ ਕਹੀਂ ਦਾ ਸੱਕਾ ਤੇ ਨਾ ਕੋਈ ਮੇਰਾ ਰਿਸ਼ਤੇਦਾਰ ਹੈ। ਤਵੱਜੋ ਫਰਮਾਵੇ, ਨਾ ਮੈਂ ਕਹੀਂ ਦਾ ਰਿਸ਼ਤੇਦਾਰ ਆ, ਨਾ ਕੋ ਮੇਰਾ ਸੱਕਾ ਹੈ। ਮਾਲਕ ਮੈਂ ਮੁਹੰਮਦ ਕੋ ਅਰਸ਼ ਅਜ਼ੀਮ ਤੇ ਬੁਲਾਈ, ਮਾਲਕ ਪਰਦੇ ਦੇ ਅੰਦਰ ਬਹਿ ਕੇ ਮੈਂ ਮੁਹੰਮਦ ਨੇ ਲਾ ਕੇ ਬੁਲੇਂਦਾ ਬੈਠੇ, ਮਾਲਕ ਬੋਲਣ ਦੀ ਆਸ ਕੈਸੀ? ਭਾਈ ਤਵੱਜੋ ਹੈ, ਇਹ ਮੈਂ ਚ ਸਡਈ ਚਾਚਾ, ਮੈਨੂੰ ਦੇਖਣੇ ਅਲੀ ਦਾ ਵਾਸਤੇ, ਮੈਂ ਚ ਸਡਈ ਅਰਸ਼ ਤੇ ਪਰਦੇ ਦੇ ਅੰਦਰ ਬਹਿ ਕੇ ਮੈਂ ਮੁਹੰਮਦ ਨੇ ਲਾ ਕੇ ਗਾਲੀ ਕਰਨ ਲੱਗ ਗਏ, ਮੇਰਾ ਅੱਲਾ ਬੋਲਣ ਦੀ ਆਵਾਜ਼ ਕੈਸੀ? ਮੈਂ ਕੋ ਨਹੀਂ ਪਤਾ, ਜਿਹੜੇ ਬੰਦੇ ਦੀ ਤਵੱਜੋ ਹੋਈ ਉਹਦੀ ਜ਼ਬਾਨ ਜ਼ਰੂਰ ਹਲ ਸੀ, ਦੁਆ ਜ਼ਰੂਰ ਕਰੇ ਸੀ। ਸਰਕਾਰ ਮੁਹੰਮਦ ਫਰਮੈ, ਮਾਲਕ ਮਾਲਕ ਪਰਦੇ ਦੇ ਅੰਦਰੋਂ ਬਹਿ ਕੇ ਜਿਹੜਾ ਮੈਂ ਮੁਹੰਮਦ ਨਾਲ ਹੱਥ ਮਿਲਾਈ, ਈ ਹੱਥ ਤੇ ਜਿਹੜੀ ਮੁੰਦਰੀ ਆਈ, ਮੈਂ ਮੁਹੰਮਦ ਦੀ ਡਿੱਠੀ ਹੋਈ ਹੈ। ਬੋਲ ਛੋੜ, ਕੁਝ ਨਹੀਂ ਜਿੰਦਾ ਹੈਦਰੀ ਭਾਈ ਜਾਨ। ਸਰਕਾਰ ਮੁਹੰਮਦ ਫਰਮਾਇਆ, ਜਿਹੜੇ ਹੱਥ ਚ ਮੁੰਦਰੀ ਹੈ ਨਾ, ਤੇ ਜਾਂਦੇ ਚ ਲਹਿਜੇ ਚ ਲੈਂਦਾ ਬੈਠਾ, ਮੁੰਦਰੀ ਵਾਲੇ ਜਵਾਨ ਕੋ ਤਾਂ ਮੈਂ ਆਪਣੇ ਹੱਥਾਂ ਨਾਲ ਹੁਣੇ ਫਰਸ਼ ਤੇ ਸਮਾ ਕੇ ਆਉਂਦਾ ਪਿਆ। ਤਵੱਜੋ ਭਾਈ, ਇੱਕ ਨਬੀ ਮਿਲਣ ਗਿਆ ਕਿੱਥਾ? ਅਰਸ਼ ਤੇ। ਇੱਕ ਹੋਰ ਨਬੀ ਹੈ, ਉਹੀ ਮਿਲਣ ਵੈਂਦਾ ਹੀ ਆਪਣੇ ਅੱਲਾ ਕੋ, ਉਹਦੇ ਸੂਹੇ ਹਿਵੇਂ ਜਾਣ ਦੇਵੇ ਕਿ ਨਾ ਹੈ ਜਨਾਬੇ ਮੂਸਾ, ਕਿਨਾ ਜਨਾਬੇ ਮੂਸਾ ਆ ਕੇ ਕਿਨਾ ਉਬਾਸੇ ਮੈਂ ਕੋ ਟਾਲ ਛੋੜਾ। ਜਨਾਬੇ ਮੂਸਾ ਉਹੀ ਆਪਣੇ ਅੱਲਾ ਕੋ ਮਿਲਣ ਚਾਚਾ ਵਹਿੰਦੇ ਹਨ, ਕਿੱਥਾਂ? ਕੋਹੇ ਤੂਰ ਤੇ। ਕੋਹੇ ਤੂਰ ਡਿੱਠੀ ਵਧਵੇ ਕੋਈ ਨਾ ਚਾਚਾ, ਮੈਂ ਡਿੱਠੀ ਵਧਾ। ਹੁਣ ਜਲੇ ਤੁਸੀਂ ਮੌਲਾ ਸਾਰਿਆਂ ਕੋ ਖਿਨ ਵਜੇ ਜ਼ਬਾਰੀ ਤੇ, ਜਲੇ ਕਰਬਲਾ ਨਜਫ ਵਜਣਾ, ਨਾ ਮੇਰੀ ਗੱਲ ਯਾਦ ਰੱਖਣੀ। ਮੌਲਾ ਅਮੀਰ ਅਲੈਹ ਸਲਾਮ ਦੇ ਹਰਮ ਦੀ ਹਦੂਦ ਖਤਮ ਹੁੰਦੀ ਹੈ, ਅਤੇ ਪਰੋਂ ਡਿਲਾਈ ਪਾਸੋਂ ਇਹ ਦਰਿਆ ਦਜਲਾ, ਦਰਿਆ ਦਜਲਾ ਦਾ ਕਿਨਾਰਾ ਉੱਚੀ ਖੜ ਮਾਣੇ ਥੱਲੇ ਦਰਿਆ ਹੈ, ਅਤੇ ਉੱਤੇ ਹੋਟਲ ਅਤੇ ਮੌਲਾ ਦੇ ਹਰਮ ਦੀ ਹਦੂਦ ਸ਼ੁਰੂ ਹੁੰਦੀ ਹੈ। ਇੱਥੇ ਇੱਕ ਉੱਚੀ ਜਿਹੀ ਟਿੱਬੀ ਹੈ, ਇੰਕ ਵਾ ਦਿਨ ਕੋਹੇ ਤੂਰ। ਜਿਲੇ ਹੁਣ ਨਜਫ ਵਜਣਾ, ਮੇਰੀ ਗੱਲ ਯਾਦ ਰੱਖਣੀ, ਉੱਥੇ ਕਾਹ ਕੋਲ ਪੁੱਛਣੇ। ਸਫਦਰ ਅਬਾਸ ਨਜਫੀ ਹੈ, ਫਾਦਰ ਨਜਫ ਹੈ। ਜਦੋਂ ਮੈਂ ਪਹਿਲੀ ਦਫ਼ਾ ਗਿਆ, ਮੈਂ ਕੋਈ ਨੱਪ ਕੇ ਗਿਣ ਗਿਆ, ਤਾਂ ਆਹ ਬਲੋਚ ਤੇ ਕੋ ਉਹ ਜਹਾਂ ਦਿਖਾਵਾਂ ਜਿੱਥਾਂ ਪੂਰੀ ਜ਼ਿੰਦਗੀ ਮੂਸਾ ਨਬੀ ਮੌਲਾ ਅਲੀ ਨਾਲ ਹਾਲ ਹਵਾਲ ਵੰਡ ਵੰਡ ਘਰ ਵਾਲਾ ਨਾਲ। ਬੋਲ ਚੋਣੇ, ਕੁਝ ਨਹੀਂ ਵੀ ਥੀਂਦਾ ਤੁਹਾਡੇ ਬੱਚੇ ਜੀਵਨ। ਇੱਕ ਨਬੀ ਮਿਲਣ, ਅੱਲਾ ਮੇਰਾ ਸਾਰੇ ਯਾ ਅਲੀ ਆਖਣ ਵੀ ਬੜੀ ਮਿਹਰਬਾਨੀ, ਬਹੁਤ ਨਾਲ ਹੈ ਜੀ। ਇੱਕ ਨਬੀ ਮਿਲਣ ਵੈਂਦਾ ਹੀ ਆਪਣੇ ਅੱਲਾ ਕੋ ਚਾਚਾ ਕੀਤਾ ਅਰਸ਼ ਤੇ। ਦੂਜਾ ਨਬੀ ਮਿਲਣ ਵੈਂਦਾ ਹੀ ਕਿੱਥਾਂ? ਕੋਹੇ ਕੋਹੇ ਤੂਰ ਸਿਰ ਹਲਾਓ ਚਾ। ਔਖੀ ਗੱਲ ਹੈ ਬਈ, ਮੈਂ ਤੁਹਾਨੂੰ ਛੋੜਨਾ ਕੋਈ ਨਹੀਂ, ਪੱਕੀ ਗੱਲ ਯਾਦ ਰੱਖੋ, ਮੈਂ ਲਾਦਾ ਪੜ੍ਹਦਾ ਬਸ। ਇੱਕ ਨਬੀ ਬਸ ਸ਼ੇਰ ਏਡੇ
ਇਹ ਅਲਮ ਸ਼ਹਿਨਸ਼ਾਹ ਦੇ ਦਿੱਕਤ ਸਮੇਂ ਤਰੇ ਦਫ਼ਾ ਮੌਲਾ ਦਾ ਦਰਬਾਰ ਆ ਜਿੱਥਾ ਯਾਦ ਅਸੀਂ ਹਾਂ ਠਰ ਵੈਸੇ ਇੱਕ ਨਬੀ ਮਿਲਣ ਵੈਂਦਾ ਯਾਰਸ਼ ਤੇ ਇੱਕ ਨਬੀ ਮੈਂ ਕਸੀਦਾ ਮੌਲਾ ਗਵਾ ਉਹ ਪੜ੍ਹਦਾ ਜਿਹੜਾ ਆਪ ਸ਼ਾਇਰ ਕੋਲ ਲਿਖਾਵਾਂ ਤਰਦੀ ਸਾਦੀ ਹੋਵੇ ਤੇ ਵਿੱਚ ਕੁਝ ਮਾਨੀ ਮਕਸਦ ਹੀ ਹੋਣਾ ਚਾਹੀਦਾ ਹੈ ਇੱਕ ਨਬੀ ਮਿਲਣ ਵੈਂਦਾ ਜਾਂ ਆਪਣੇ ਬਾਬੇ ਦੇ ਜਾਂ ਨਵਾਂ ਕਸੀਦਾ ਆਪ ਲਿਖਵਾ ਸਾ ਤੇ ਪੜ੍ਹਸਾ ਇੱਕ ਨਬੀ ਮਿਲਣ ਵੈਂਦਾ ਯਾਰਸ਼ ਤੇ ਦੂਆ ਨਬੀ ਕਿੱਥਾਂ ਮਿਲਦਾ ਹੈ ਸਿਰ ਹਿਲਾਓ ਜਾ ਕੋਈ ਦੂਰ ਦੇ ਨਸਰਾ ਹੈ ਹਜ਼ਰਤ ਇਮਾਮ ਹੁਸੈਨ ਦੀ ਮੁਲਾਕਾਤ ਆਪਣੇ ਅੱਲਾਹ ਨਾਲ ਕਿਹੜੀ ਜਗ੍ਹਾ ਤੇ ਹੋਈ ਲਾਜ਼ਮੀ ਨਹੀਂ ਹੁੰਦਾ ਚਾਚਾ ਲਾਜ਼ਮੀ ਨਹੀਂ ਹੁੰਦਾ ਬਈ ਜਿਹੜਾ ਵੱਡਾ ਜਾਣਾ ਹੋਵੇ ਵੱਡਾ ਬੰਦਾ ਹੋਵੇ ਉਹ ਹਰ ਵੇਲੇ ਛੋਟੇ ਨੂੰ ਸਦਾ ਹੀ ਰੱਖੇ ਉਰਾ ਉਰਾ ਮੇਰੀ ਸੁਣ ਵਾਜ ਤੇ ਮੈਂ ਉਹਦੀ ਗੱਲ ਖੜਾ ਕਰਾਂ ਨਾ ਜਿਹੜਾ ਹੇਕ ਦੇ ਮਾਰ ਪੰਜ ਦਫ਼ਾ ਥੱਕ ਸੱਕ ਸਦੈਂਦਾ ਹੈ ਤਵੱਜੋ ਭਾਈ ਬਿਸਮਿਲਾ ਜੀ ਚਾਚਾ ਲਾਜ਼ਮੀ ਨਹੀਂ ਹੁੰਦਾ ਵੀ ਹਰ ਵੇਲੇ ਵੱਡਾ ਸਦਵਾਈ ਰੱਖੇ ਬਾਅਦ ਮੈਂ ਕੋ ਮੌਲਾ ਅੱਬਾਸ ਦੀ ਕਸਮ ਹੈ ਸਮਝ ਆ ਗਈ ਤਾਂ ਹਾਂ ਠਰ ਵੈਸੀ ਬਾਅਦ ਔਕਾਤ ਇੰਝ ਹੁੰਦਾ ਬੰਦਾ ਛੋਟਾ ਠੀਕ ਹੈ ਨਾ ਛੋਟਾ ਹੋ ਕੇ ਕੰਮ ਏਡਾ ਵੱਡਾ ਚ ਕਰੇ ਛੋਟੇ ਨੂੰ ਮਜਬੂਰ ਹੋ ਕੇ ਛੋਟੇ ਕੋ ਸ਼ਾ ਵੱਡੇ ਕੋ ਮਜਬੂਰ ਹੋ ਕੇ ਛੋਟੇ ਕੋਲ ਸ਼ਾਬਾਸ਼ ਦੇਵਣ ਵਾਸਤੇ ਆਉਣਾ ਪਾਉਂਦਾ ਹੈ ਮੌਲਾ ਹੁਸੈਨ ਦੀ ਮੁਲਾਕਾਤ ਅੱਲਾ ਨਾਲ ਕਿਹੜੀ ਜਗ੍ਹਾ ਤੇ ਹੋਈ ਤਵਜਾ ਫਰਮਾਵਣੀ ਮੈਂ ਪਿਆਦਾ ਸਰਵਰ ਨਾਰਾਜ ਹੁੰਦੇ ਰਹਿਮਾਨ ਮਿਲਣ ਗਿਆ ਸਰਵਰ ਨਾਰਾਜ ਹੁੰਦੇ ਰਹਿਮਾਨ ਮਿਲਣ ਗਿਆ ਸਕਦਾ ਹੈ ਹੱਥ ਬੁਲੰਦ ਕਰਕੇ ਬੋਲ ਹੈਦਰੀ ਕੋਈ ਹੋਵੇ ਇੱਕ ਰੂਹ ਵਾਲਾ ਨਾਰਾ ਸੁਣਾਵੇ ਮਿਲ ਕੇ ਹਰ ਬੰਦਾ ਹੱਥ ਬੁਲੰਦ ਕਰਕੇ ਬੋਲੇ ਹੈਦਰੀ ਬਿਸਮਿਲ੍ਲਾ ਜੀ ਮੌਲਾ ਤੇਰੀ ਜ਼ਿੰਦਗੀ ਕਰੇ ਸਰਵਰ ਮਹਿਰਾਜ ਉੱਤੇ ਹੁਸੈਨ ਤਰ੍ਹਾਂ ਹਾਂ ਨਾ ਪੀ ਹੁਣ ਔਖੇ ਲਾਣੇ ਕੋਸ਼ਿਸ਼ ਕਰੋ ਹੱਥ ਬੁਲੰਦ ਕਰਕੇ ਬੋਲੋ ਹੈਦਰੀ ਹੁਣ ਕੋਈ ਤਬੀਅਤ ਲੱਗੀ ਏ ਚਾਚਾ ਸਰਵਰ ਮਹਿਰਾਜ ਉੱਥੇ ਰਹਿਮਾਨ ਕੋ ਮਿਲਣ ਗਿਆ ਮੂਸਾ ਵੀ ਤੂਰ ਉੱਥੇ ਯਜ਼ਦਾਨ ਕੋ ਮਿਲਣ ਗਿਆ ਸ਼ਬੀਰ ਨੇ ਖਾਲੇ ਕੋ ਕਰਬਲ ਸਡਵਾਇਆ ਹੈ ਦੋ ਮੁੱਲਨ ਇੱਕ ਅਰਸ਼ ਮੁੱਲਾ ਦੂਸਰਾ ਜਿਹੜਾ ਇੱਥਾ ਨਾਲ ਸੀ ਮੌਲਾ ਕਰੇ ਸੀ ਸ਼ਾਲਾ ਕਬਰ ਚ ਨਾ ਬੋਲੇ ਸੀ ਮੈਂ ਇਹਦੇ ਹਾਂ ਨਾਲ ਪੜਾਂ ਤੇ ਚੁੱਪ ਰਹੇ ਕਿਉਂ ਆਇਆ ਹੁਸੈਨ ਦੋ ਮੁੱਲਨ ਕਿਹੜੇ ਮੁੱਲਾ ਇੱਕ ਅਰਸ਼ ਮੁੱਲਾ ਦੂਸਰਾ ਸ਼ੁਕਰ ਹੈ ਮਰਾਲਾ ਕਬਰ ਦੇ ਡਰ ਤੋਂ ਕੁਝ ਬੋਲ ਪਾਏ ਸ਼ੇਰ ਇੱਕ ਹੋਰ ਇੱਕ ਵੀ ਸ਼ੇਰ ਪੜੂ ਚਾਚਾ ਚਲੋ ਮਲੰਗ ਦਾ ਅੱਖ ਮੰਨ ਕੇ ਹਾਫਿਜ਼ ਮੁਹੰਮਦ ਅਲੀ ਖਾਨ ਦਾ ਕਸੀਦਾ ਪੜਦੇ ਬਾਬੀ ਆ ਸ਼ੇਰ ਛੋੜ ਦੇ ਨੇ ਪੜੂ ਅਗਲਾ ਜਿਹੜੇ ਸ਼ੇਰ ਹੈ ਚਾਚਾ ਉਹ ਹੈ ਮਿੱਟੀ ਦੀ ਸ਼ਾਨ ਦੇ ਵਿੱਚ ਕਹਿੰਦੀ ਸ਼ਾਨ ਮਿੱਟੀ ਖਾਕ ਮਿੱਟੀ ਤਵੱਜੋ ਹੈ ਪਰੇਸ਼ਾਨ ਹੋ ਗਏ ਹੋ ਖਾਕ ਦੀ ਸ਼ਾਨ ਹੈ ਸ਼ੇਰ ਇਹ ਜਿਹੜੀ ਕਰਬਲਾ ਹੋਏ ਦਸ਼ਤ ਨੈਨਵਾ ਹੋਈ ਦਰਖਲੀ ਜਗਾਈ ਤਵੱਜੋ ਭਾਈ ਦੋ ਮੁਹਰਮ ਇਮਾਮ ਦੀ ਸਵਾਰੀ ਦਾ ਕਦਮ ਕਰਬਲਾ ਉਹਦੀ ਸਰਜ਼ਮੀਨ ਤੇ ਆਇਆ ਹੁਸੈਨ ਦੀ ਸਵਾਰੀ ਕੋ ਠੋਕਰ ਲੱਗੀ ਫਰਮਾਇ ਅਬਾਸ ਇਥਾਂ ਹੀ ਰਹਿਣਾ ਹੈ ਕਿਆ ਕਹਿਸ
ਇਥਾਂ ਹੀ ਜ਼ਾਕਰ ਸਾਹਿਬ ਥੋੜਾ ਜਿਹਾ ਹਾਲ ਪਵਾਏ ਇੱਥੇ ਹੀ ਰਹਿਣਾ ਆਖਾ ਫਿਰਾ ਕੁਇਸ ਆਖਾ ਕਹਿ ਕੁਇਸ ਫਿਰਾ ਕੁਮ ਇਮਾਮ ਦੀ ਆਵਾਜ਼ ਆਈ ਕਹਿੰਦਾ ਉੱਧਰ ਦਰ ਦਰ ਸੁਣੀ ਕਰਬਲਾ ਉਹਦੀ ਜ਼ਮੀਨ ਸੁਣੀ ਜ਼ਮੀਨ ਚੁਆ ਦੀ ਬਾਦਸ਼ਾਹ ਲੱਗਦਾ ਬਾਦਸ਼ਾਹ ਦਾ ਪੁੱਤਰੇ ਬੰਜਰਾਂ ਸੰਗਲਾ ਖਾਂ ਮਿੰਨਤ ਕਰੇਂਦੀਆਂ ਇੱਥਾ ਤੇਰੇ ਨਲਾ ਮੈਂ ਬਹੁਤ ਡਰਾਕਲੀ ਜਗ੍ਹਾ ਮੇਰੀ ਪੁਸ਼ ਤੂੰ ਕਈ ਅੰਬੀਆਂ ਨੁਕਸਾਨ ਉਠਾ ਕੇ ਟੁਰ ਗਏ ਹਜ਼ਰਤ ਇਮਾਮ ਹੁਸੈਨ ਫਰਮਾਇ ਜ਼ਮੀਨ ਸੁਜਾਉਣ ਚਲੇ ਪਹਿਲੇ ਆਏ ਨੂੰ ਨੱਚੂ ਹਿੱਕ ਹੀ ਕੋਈ ਨਾ ਜਬ ਬਤੂਲ ਦਾ ਦੁੱਧ ਪੀਤਾ ਹੋਏ ਮਲ ਫਰਮਾਇ ਸੁਜਾਉਣ ਮੈਂ ਹੁਸੈਨ ਤੇ ਕੋ ਆਬਾਦ ਕਰ ਸਾਂ ਸਰਕਾਰ ਫਰਮਾਇ ਸੁਜਾਉਣ ਵਤ ਇਹ ਜਿਹੜੀ ਖਾਕ ਹੋਈ ਦਸ਼ਤ ਨੈਨਵਾ ਡਰਾਕਲੀ ਜਗ੍ਹਾ ਖਾਕ ਸ਼ਿਫਾ ਕਦਮ ਬਣੀ ਤੇ ਕਹਿੰਦੇ ਕਹਿੰਦੇ ਵਾਸਤੇ ਯਾ ਮਿੱਟੀ ਖਾਕ ਸ਼ਿਫਾ ਬਣ ਗਈ ਤਵੱਜੋ ਫਰਮਾ ਬਣੀ ਜੀ ਜੀ ਮੁਕਾਮ ਤੇ ਬੈਠੇ ਮੈਂ ਪਿਆਦਾ ਖੁੱਲ ਰਿਸ਼ਿਆ ਪਰਿਸ਼ਿਆ ਦੇ ਇਹ ਅਨਮਾਲ ਦਵਾ ਬਣ ਗਈ ਅਨਮੋਲ ਦਵਾ ਬਣ ਗਈ ਖੁੱਲ ਰਿਸ਼ਿਆ ਪਰਿਸ਼ਿਆ ਦੇ ਇਹ ਅਨਮਾਲ ਦਵਾ ਬਣ ਗਈ ਕਰਬਾਂ ਦੇ ਮਿੱਟੀ ਵੀ ਹੱਥ ਬੁਲੰਦ ਕਰਕੇ ਬੋਲ ਹੈਦਰੀ ਆਬਾਦ ਰਹੋ ਰਾਜ਼ੀ ਬੈਠੇ ਵੇ ਸ਼ੁਕਰ ਹੈ ਭਾਈ ਮੇਰਾ ਅੱਲਾਹ ਪਹਿਲੋ ਪਹਿਲੋ ਤਾਂ ਮੇਰਾ ਹਾਂ ਲਹਿ ਗਏ ਤੁਹਾਨੂੰ ਦੇਖ ਕੇ ਇੱਕ ਹਾਫਿਜ਼ ਮੁਹੰਮਦ ਅਲੀ ਖਾਨ ਦਾ ਕਸੀਦਾ ਸੁਣਾਵਾਂ ਪਿਛਲੇ ਭਾਈ ਅੱਛਾ ਮਜ਼ਾ ਆ ਲੈ ਬਾਅਦ ਹੁਕਮ ਦਿੱਤਾ ਮਿਲ ਕਰ ਦੇ ਓਏ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਮਿਖਵਾਲ ਇਹਸਾਨ ਕਰ ਹੱਥ ਖੋਲ ਜਾ ਹੱਥ ਬੁਲੰਦ ਕਰ ਖਬਰ ਹੈ ਦਰੀ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਦਾ ਦੀ ਸ਼ਾਨ ਦੇ ਜਗ ਨੂੰ ਸਿਰ ਹਲਾਓ ਚਾ ਸੁਣਾ ਦੇਵਾ ਫਰਦੇ ਸਾਨੀ ਜਿਸ ਦਿਨ ਮਕਾਮ ਤੇ ਬੈਠੇ ਬਾਅਦ ਪਿਆਦਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਲਾ ਦੇ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਸੁਣਾ ਦੇਵਾ ਮਲੰਗਾਂ ਨੂੰ ਦੁਆ ਦੇਵਾ ਮੁਨਾਫਕ ਨੂੰ ਜਲਾ ਦੇਵਾ ਕਸੀਦੇ ਮੁਰਤਲਾ ਦੀ ਸ਼ਾਨ ਦੇ ਜਗ ਨੂੰ ਮਿਲਕਬਾਲ ਹੈਦਰੀ ਖੈਬਰ ਦੇ ਮੈਦਾਨ ਵਿੱਚ ਨਬੀਆਂ ਦੇ ਨਬੀ ਉੱਚੇ ਟਿੱਬੇ ਤੇ ਖਲੋ ਕੇ ਮਦੀਨੇ ਦੇ ਪਾਸੇ ਮੂੰਹ ਕਰਕੇ ਹੱਕਲ ਮਾਰ ਕੇ ਫਰਮਾਈ ਆ ਕਹਿਰ ਲਦੂ ਯਾ ਵਾਲੀ ਅਲ ਵਲੀ ਯਾ ਮਜ਼ਰ ਲਜਾਇਬ ਯਾ ਮੁਰਤਦਾ ਅਲੀ ਤਾਂ ਖੁਦਾ ਯਾ ਅਲੀ ਅਦਰਿਕਨੀ ਮੇਰੀ ਮਦਦ ਕੁਆ ਕਿਤੋਂ ਕੱਢ ਕੇ ਸਦਸ ਚਾਹ ਜਾ ਖੈਬਰ ਚੋਂ ਕਜਲੇ ਵਾਲਾ ਵੀਰ ਹੁਣ ਪੀਰ ਅਲੀ ਕਿੱਥਾ ਸੁਣਿਆ ਮਦੀਨੇ ਨਬੀਆਂ ਦੇ ਨਬੀ ਸਦਾ ਖੈਬਰ ਚੋਂ ਅਲੀ ਸੁਣੈ ਮਦੀਨੇ ਸਾਢੇ ਚਾਰ ਪੌਣੇ ਪੰਜ ਸੌ ਕਿਲੋਮੀਟਰ ਦਾ ਫਾਸਲਾ ਹੈ ਜਿਹੜਾ ਦਾ ਮੋਬਾਈਲ ਫੋਨ ਹੈ ਮੁਸਲਮਾਨ ਮੰਨੇ ਪਹਿਲੇ ਮੰਨੇ ਦੇ ਨਾਲ ਨਬੀਆਂ ਦੇ ਨਬੀ ਖੈਬਰ ਜੋ ਸੱਦਾ ਕਿਵੇਂ ਹੋ ਸੀ ਅਲੀ ਬਦੀ ਨੇ ਸੋਹਣਾ ਕਿਵੇਂ ਹੋ ਸੀ ਅਲੀ ਮਦੀਨੇ ਫਿਰ ਉਹਦੀ ਆਵਾਜ਼ ਸੁਣੀ ਅਲੀ ਟੁਰਦਿਆਂ ਟੁਰਦਿਆਂ ਪੈਦਾ ਹਵਾਰ ਦੇ ਕੋਲ ਹੈ ਰਾਹਵਾਰ ਘੋੜਾ ਮੇਰਾ ਬਾਬਾ ਪੜਦਾ ਹੁੰਦਾ ਯਾ ਅਲੀ ਇਵੇਂ ਟੁਰਦੇ ਟੁਰਦੇ ਆਪਣੇ ਦੁਲ ਦੁਲ ਦੇ ਕੋਲ ਆ ਖੜੇ
ਫਰਮਾਇਆ ਘੋੜਾ ਚਾਚਾ ਸ਼ੇਰ ਤੇ ਮੈਂ ਤਾਂ ਕੋ ਖਿੱਦੀ ਜੁਲਦਾ ਹੀ ਟੈਂਟ ਦੇ ਉੱਤੋਂ ਹੁਣ ਮੈਂ ਬਹੁਤ ਸਾਰੇ ਸਾਲ ਹੋ ਗਏ ਪੜ੍ਹਦੇ ਹੁਣ ਬਿਲਕੁਲ ਸਾਰੇ ਤਾਂ ਠੀਕ ਥੈ ਬੈਠੇ ਵੇ ਹਾਂ ਬਿਸਮਿਲਾ ਅਲੀ ਆਪਣੀ ਸਵਾਰੀ ਵਾਲੇ ਘੋੜੇ ਦੇ ਕੋਲ ਆਏ ਫਿਰ ਮੈਂ ਘੋੜਾ ਤੂੰ ਜਾਣਦਾ ਹੈ ਮੈਂ ਅਲੀ ਪੂਰੀ ਜ਼ਿੰਦਗੀ ਤੇਰੇ ਨਾਲ ਸਖਤੀ ਨਹੀਂ ਸਿਰ ਹਲਾਓ ਚਾ ਅਲੀ ਸਵਾਰੀ ਵਾਲੇ ਘੋੜੇ ਕੋਲ ਕਹਿੰਦਾ ਤੇਰੇ ਨਾਲ ਸਖਤੀ ਨਹੀਂ ਕੀਤੀ ਤਰਾਏ ਕੰਮ ਹੁਣ ਲਗਾਮ ਦੀ ਛਿੱਕ ਪੈਰ ਦੀ ਅੜੀ ਚਾਭਕ ਅਲੀ ਤੱਕੂ ਨਹੀਂ ਮਾਰਾ ਅੱਜ ਮੈਂ ਕੋ ਮਦਦ ਵਾਸਤੇ ਹੁਆ ਖੜਾ ਸਰੈਂਦਾ ਹੈ ਜਿਹਦੀ ਮਦਦ ਵਾਸਤੇ ਮੈਂ ਇਹ ਦੁਨੀਆ ਤੇ ਆਇਆ ਬੋਲ ਚਾਲ ਮਿਲ ਕੇ ਹੈਦਰੀ ਅਲੀ ਫਰਮੈ ਤਰਾਏ ਕੰਮ ਤੇਰੇ ਨਾਲ ਕਦਾ ਨਹੀਂ ਕੀਤੇ ਅੱਜ ਅਲੀ ਤਰੀ ਹੈ ਕਸੇ ਰਲਾਓ ਚਾਹ ਚਲੋ ਮੈਂ ਅਸਾਂ ਛੇਵੀਂ ਮਨ ਚੜੋ ਤੇ ਬੁੱਚੀ ਵਾਲੇ ਸਕੂਲ ਸਾਰੇ ਘਰਾਂ ਦੇ ਨਾਲ ਪ੍ਰਾਇਮਰੀ ਸਕੂਲ ਤੇ ਬਾਅਦ ਬੁੱਚੀ ਵਾਲਾ ਹਾਈ ਸਕੂਲ ਹੈ ਉਹ ਮਿਡਲ ਆਈ ਤੇ ਸਾਰੇ ਬਾਬੇ ਹਾਈ ਕਰਵਾਇਆ ਉਹਨੇ ਗਵਰਨਰ ਆਏ ਸਜਾਦ ਕੁਰੇਸ਼ੀ ਤੇ ਉਹ ਬਾਅਦ ਸਾਰੇ ਐਮ ਐਨ ਏ ਦੋ ਦਫ਼ਾ ਮਨਸੂਖ ਕਰਾ ਪਏ ਜ਼ਾਕਿਰ ਹਾਈ ਸਕੂਲ ਕਰਵਾਉਂਦਾ ਪਏ ਗਵਰਨਰ ਆਈ ਪੀਰ ਅਲਮਦਾਰ ਸ਼ਾਹ ਸ਼ੇਰ ਸ਼ਾਹ ਲਿਆਂਦਾ ਸੱਕਾ ਸਜਾਦ ਕੁਰੇਸ਼ੀ ਉਹ ਦੂਜੇ ਦਫ਼ਾ ਬਾਅਦ ਤੀਜੇ ਦਫ਼ਾ ਆਰਡਰ ਕੀਤੇ ਤੇ ਹਾਈ ਸਕੂਲ ਅਸਾਂ ਤਾਂ ਕੁਲ ਥਲ ਦਮਾਨ ਆ ਲੱਥਾ ਉਦਾਂ ਹਾਈ ਸਕੂਲ ਦਿਹਾਤ ਦੇ ਵਿੱਚ ਸਕੂਲ ਆ ਬੁੱਚੀ ਵਾਲਾ ਅਤੇ ਇੱਕ ਫਿਆਜ਼ ਆ ਫਿਆਜ਼ ਹੁਸੈਨ ਸਾਰਾ ਕਲਾਸ ਫੈਲੋਆ ਉਸਤਾਦ ਪੁੱਛਦਾ ਨਾਉਨ ਪਰੋ ਨਾਉਨ ਪ੍ਰੋਜੈਕਟਰ ਨਾਉਨ ਉਹਦਾ ਫਿਆਜ਼ ਹਾਲ ਕੋ ਪਤਾ ਹੈ ਉਹ ਚੁੱਪ ਵਕ ਫਿਆਜ਼ ਇੱਕ ਜੁਮਲਾ ਉਰਦੂ ਦਾ ਫਿਆਜ਼ ਚੁੱਪ ਉਹ ਆਦਾ ਜ਼ਮੀਨ ਜੁੰਬਦ ਨਾ ਜੁੰਬਦ ਗੁਲ ਮਮਦ ਬਸ ਜ਼ਮੀਨ ਹੱਲੇ ਤਾਂ ਹੱਲੇ ਗੁਲ ਮਮਦ ਖੜਾ ਹੈ ਮੈਂ ਆਪ ਚਾਰ ਜਾ ਤੇ ਬੋਲਾਂ ਤਾਂ ਬੋਲਾਂ ਤੁਸੀਂ ਬੈਠੇ ਵੀ ਤੁਹਾਡੇ ਬੱਚੇ ਜੀ ਅਲੀ ਸਵਾਰੀ ਵਾਲੇ ਘੋੜੇ ਕੋ ਆਖੇ ਤ੍ਰਿਹੇ ਕੰਮ ਅੱਜ ਤੇਰੇ ਨਾਲ ਅਲੀ ਕਰੇ ਸੀ ਸਿਰ ਹਲਾਓ ਚਾ ਕਰੇ ਸੀ ਅੱਛਾ ਇੱਕ ਹੀ ਗੱਲ ਦਾ ਨਜ਼ਰੇ ਅੱਲਾ ਨਿਆ ਦੇ ਹੁਸੈਨ ਮੈਂ ਹੱਥ ਬਦੀ ਖੜਾ ਮੌਲਾ ਦਾ ਵਾਸਤਾ ਵਾ ਜਿਹਦੀ ਮਜਲੇ ਸਜਾਏ ਬੈਠੇ ਅਗਲੀ ਗੱਲ ਤੁਹਾਡੀ ਮਰਜ਼ੀ ਸ਼ੇਰ ਤੇ ਬੁਲਾਏ ਨਾ ਬੁਲਾਏ ਪੀਰ ਅਲੀ ਜੋ ਇਤਨੀਆਂ ਗੱਲ ਹੀ ਅੱਜ ਕਾਵੜ ਨਾਲ ਕੀਤੀਆਂ ਸਵਾਰੀ ਵਾਲੇ ਘੋੜੇ ਕੋ ਆਖ ਚਾ ਭੁੱਕ ਮਰੇ ਸਾਂ ਪੇਰ ਦੀ ਏੜੀ ਮਰੇ ਸਾਂ ਤੇ ਲਗਾਮ ਕੋ ਛਿੱਕ ਕੇ ਦੇ ਸਾਂ ਇੱਕ ਹੀ ਗੱਲ ਦਾ ਜਵਾਬ ਦਿਓ ਕਹਿ ਮਾਮੂਲੀ ਦੀ ਬੰਦੇ ਦੀ ਸਵਾਰੀ ਦਾ ਘੋੜਾ ਤਾਂ ਨਹੀਂ ਪੀਰ ਅਲੀ ਦੀ ਸਵਾਰੀ ਦਾ ਘੋੜਾ ਪਿਛਲੇ ਬਾਈ ਜਿਹੜਾ ਮੁਰਸ਼ਦ ਇਤਨੀਆਂ ਗੱਲਾਂ ਇਤਨੀਆਂ ਗੱਲ ਹੀ ਕੀਤੀਆਂ ਨਾ ਉਹ ਅਲੀ ਬਾਦਸ਼ਾਹ ਦਾ ਘੋੜਾ ਅਲੀ ਬਾਦਸ਼ਾਹ ਦੇ ਕੋ ਸਰ ਝੁਕਾ ਕੇ ਜਿਹੜੀ ਗੱਲ ਕਰੇ ਦਾ ਖੜੇ ਘੋੜਾ ਮੁਰਸ਼ਦ ਅਲੀ ਦਾ ਮੁਖਾਤਬ ਠੀਕ ਹੈ ਦਾ ਖੜੇ ਕਰੋ ਤਕਲੀਫ ਨਾ ਮਾਲਾ ਜ਼ਰਾ ਚਾ ਬਕੀ ਉਠਾਵਰ ਦੀ ਕਰੋ ਤਕਲੀਫ ਨਾ ਮਾਲਾ ਜ਼ਰਾ ਚਾ ਬਕੀ ਉਠਾਵਰ ਦੀ ਮਰੀ ਰਫਤਾਰ ਦਾ ਦੇਖੋ ਜ਼ਰਾ ਖਬਰ ਚਚਾਵਰ ਦੀ ਮਰੀ ਰਫਤਾਰ ਦਾ ਦੇਖੋ ਜ਼ਰਾ ਖਬਰ ਚਚਾਵਰ ਦੀ ਅਗਰ ਤੇਜ਼ੀ ਤੇ ਆ ਜਾਵਾ ਹਵਾ ਨੂੰ ਕਰ ਹਵਾ ਦੇਵਾ ਅਗਰ ਤੇਜ਼ੀ ਮਿਲ ਕੇ ਹੱਥ ਬੁਲੰਦ ਕਰ ਕਮਾਲ ਹੈਦਰੀ ਬਿਸਮਿਲਾ ਜੀ ਅੱਜ ਔਖੀ ਮਜਲਿਸ ਹੈ ਜੀ ਅੱਜ ਤੁਹਾਡੇ ਉੱਪਰ ਨਹੀਂ ਸ਼ੁਕਰ ਮੇਰਾ ਹਲ ਚੁਲ ਪਾਇਓ ਦੇਖੋ ਹੁਣ ਤੁਹਾਡੀ ਤਵੱਜੋ ਦਾ ਅੰਦਾਜ਼ਾ ਘੋੜਾ ਦਾ ਮੌਲਾ ਇਹ ਫਰਮਾਨ ਕਹੋ ਲਗਾਮ ਦੀ ਛਿੱਕ ਪੇਰ ਦੀ ਏੜੀ ਮੌਲਾ ਤੁਸੀਂ ਅਮਰ ਤਰੇ ਹੋ ਹਾਏ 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 ਮੌਲਾ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਹਵਾ ਕੋ ਹਵਾ ਕਰ ਛੋੜੋ ਮੌਲਾ ਮੇਰੇ ਪਿਛਲੇ ਫੇਰ ਮਦੀਨੇ ਹੋਵਾਂ ਤੇ ਅਗਲੇ ਮੈਂ ਖੈਬਰ ਚ ਵਧਾ ਟਿਕਾਂਦਾ ਹੋਵਾਂ ਬਿਸਮਿਲਾ ਜੀ ਚਾਚੋਣੀ
ਉਹ ਤੇਰੇ ਤੇ ਹੁਕਮ ਨਿੱਤੇ। ਹਾਂ ਚਲੋ ਉਹਨਾਂ ਦੇ ਹੁਕਮ ਦਿੱਤਾ ਮੇਲੇ ਚ ਪੜਦਾ ਬਿਆਂ ਕਦੀ ਤੁਹਾਡੇ ਬੱਚੜ ਜੀ ਮੈਂ ਬਿਸਮਿਲਾ ਜੀ ਬਿਸਮਿਲਾ ਖਾਲੀ ਅੱਧਾ ਘੰਟਾ ਮੁੰਨਾ ਘੰਟਾ ਗੱਲ ਕਰਕੇ ਉੱਥੋਂ ਛੋੜ ਦੇਵਣਾ ਹੀ ਮੈਂ ਸਾਹਿਬ ਦਾਕਰੀ ਦਾ ਮਕਸਦ ਹੁੰਦਾ ਖੁਤਬਾ ਬੰਦ ਨੂਹਾ ਮਰਸੀਆ ਤੁਹਾਡੀ ਮੁਹੱਬਤ ਹੋਏ ਹੁਕਮ ਦੀ ਤਾਮੀਲ ਕੈਦੀ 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 ਕੋਈ ਬਿਮਾਰ ਹੋਵੇ ਸਾਡੇ ਬੱਚੇ ਜੀਵਨ ਇਹ ਜਮਾਂਦੀ ਉਸਾਨੀ ਦਾ ਚੰਨ ਹੈ ਜਿਹਨੇ ਹੁਣ ਆਖਿਰ ਹੈ ਅੱਜ ਮੇਰਾ ਖਿਆਲ 26 ਹੈ ਚੰਨ ਕੋ 26 ਹੈ ਨਾ ਹਾਂ 26 ਇਸੇ ਦੀ ਪੰਜ ਦਾ ਵਾਕਿਆ ਤੋਂ ਸ਼ੁਰੂ ਕਰਦਾ ਪੰਜ ਚੰਦ ਇਹੋ ਚੰਦ ਜਮਾ ਦਿਓ ਸਾਨੀ 26 ਜਦ ਕਿ 21 ਦਿਹਾੜੇ ਪਹਿਲੇ ਦੀ ਗੱਲ ਚਾਚੋ ਨੇ ਹੁਕਮ ਨਿੱਤੇ ਜਮਾ ਦਿਓ ਸਾਨੀ ਦਾ ਮਹੀਨਾ ਪੰਜ ਦਾ ਨਹੀਂ ਹੈ ਠੱਲੀ ਹੋਈ ਦੀ ਗਰ ਜਮਾ ਦਿਓ ਸਾਨੀ ਦਾ ਮਹੀਨਾ ਪੰਜ ਦਾ ਦਿਨ ਹੈ ਢੱਲੀ ਦੀ ਗਰ ਹੁਣ ਤਕਰੀਬਨ ਇਹੋ ਟਾਈਮ ਢੱਲੀ ਦੀ ਗਰ ਇਹੋ ਵੇਲਾ ਹੈ ਮਜਾ ਲੈ ਸੀ ਬਿਸਮਿਲਾ ਇਹੋ ਵੇਲਾ ਹੈ ਅਸਫਾਨ ਦਵਸ ਦਾ ਇੱਕ ਸੌਦਾ ਕਰੇ ਜਨ ਨਾਮ ਅਯੂਬ ਮੈਂ ਸਿਲਸਿਲਾ ਤਿਜਾਰਾ ਤੇ ਬਗਦਾਦ ਗਈਆਂ ਅਦੇ ਬਗਦਾਦ ਦੀ ਗੱਲੀ ਚੁੱਪਿਆ ਗੁਜ਼ਰਦਾ ਮੈਂ ਮੇਰੇ ਪਿੱਛੋਂ ਆਈ ਅਯੂਬ ਅਸਫਾਨੀ ਇੱਕ ਵਾਰੀ ਵਾਲਾ ਕਿਆ ਬਾਤ ਹੈ ਬਈ ਸ਼ਾਲਾ ਤੇਰੇ ਬੱਚੇ ਦੀ ਇਹਦੇ ਆਵਾਈ ਮੇਰੇ ਪਿੱਛੋਂ ਹੱਕਾ ਲਾਈਏ ਇੱਕ ਦਫਾ ਵਾਲਾ ਅਦੇ ਮੇਰੇ ਕਦਮ ਰੁਕ ਗਏ ਕਦਮ ਮੇਰੇ ਰੁਕ ਗਏ ਨਿੱਕਾ ਚੰਦ ਅਦੇ ਭਜਨ ਵੈਸੇ ਵੀ ਇਹ ਨਫਸਿਆਤੀ ਅਮਲ ਹੈ ਜੋ ਬੰਦਾ ਕਿ ਓਪਰੇ ਸ਼ਹਿਰ 'ਚ ਹੋਵੇ ਤੇ ਬੰਦਾ ਵਹਿੰਦਾ ਪਿਆ ਹੋਵੇ ਕੱਲਾ ਤੇ ਬੰਦਾ ਨਾਂ ਦੇ ਪਿੱਛੋਂ ਹੱਕ ਲਾਵੇ ਬੰਦਾ ਰੁਕ ਵਹਿੰਦਾ ਜੋ ਇਵੇਂ ਸਿਰ ਹਲਾਓ ਚਾ ਇਹਦੇ ਹੱਕ ਲਾਈ ਹੱਕ ਲਾਈ ਮੇਰੇ ਪਿੱਛੋਂ ਮੇਰੇ ਨਾਂ ਦਾ ਸੱਡ ਮੇਰੇ ਕਦਮ ਰੁਕ ਗਏ ਇਹਦਾ ਮੈਂ ਪਿੱਛਾ ਮੁੜ ਕੇ ਡਿੱਠਾ ਹੈ ਪਿੱਛਾ ਡਿੱਠਾ ਕੌਣ ਹੈ ਕੌਣ ਹੈ ਜਿਹੜਾ ਮੇਰਾ ਬਗਦਾਦ ਚ ਵਾਕਫ ਹੈ ਅਦੇ ਕੋਈ ਸ਼ਨਰ ਨਹੀਂ ਆਦੇ ਮੈਂ ਵੱਟ ਟੁਰਨ ਦਾ ਇਰਾਦਾ ਕੀਤਾ ਯੂਬ ਅਦੇ ਮੇਰੀ ਜ਼ਿੰਦਗੀ ਮੁੱਕ ਵਜਿਆ ਮੈਂ ਇਮਾਮ ਦੀ ਦੂਜੀ ਹਕਲ ਨਾ ਸੁਣਾ ਇਹ ਆਦੇ ਮੈਂ ਵੱਟ ਟੁਰਿਆ ਮੇਰੇ ਪਿੱਛੋਂ ਲੜਿਆ ਯੂਬ ਬਗਦਾਦ ਕਦੀ ਸਦੇ ਦਈ ਵਾਲਾ ਕਿਆ ਬਾਤ ਹੈ ਭਾਈ ਇਨਸ਼ਾਅੱਲਾ ਤੁਹਾਡੇ ਬੱਚੇ ਦੀ ਕੁਰਲਾਣਾ ਕਰ ਯਾਰ ਗਰੀਬਾਂ ਦੇ ਦੁੱਖਾਂ ਤੇ ਬਿਸ ਬਗਦਾਦ ਦਾ ਮਜਾਲ ਹੈ ਬਗਦਾਦ ਦਾ ਕੈਦੀ ਸਰੇ ਨਹੀਂ ਵਾਲਾ ਆਦਾ ਮੈਂ ਪਿੱਛੇ ਮੁੜ ਕੇ ਆਇਆ ਤੁਹਾਡੇ ਮਿਜ਼ਾਜ ਜਿਵੇਂ ਨਾ ਇਹ ਦਰਿਆ ਹੈ ਜਿਹੜਾ ਥਰ ਹੈ ਦਰਿਆ ਹੈ ਇਹਦੀ ਸੱਜੀ ਖਬਰ ਜਿਹੜੀ ਥੱਲੇ ਥੱਲੇ ਦਾਖਰੀ ਆਦਾ ਮੈਂ ਪਿੱਛੇ ਮੁੜ ਕੇ ਆਇਆ ਅਯੂਬ ਵਾਲੇ ਮੈਂ ਡਿੱਟਾ ਇੱਕ ਨਿੱਕੀ ਜਿਹੀ ਮਾਰੀ ਹੈ ਜੇ ਕੁੱਲੋਏ ਦੀਆਂ ਸਲਾਖਾਂ ਲੱਗੀਆਂ ਹੋਈਆਂ ਆਦੇ ਮੈਂ ਡਿੱਟਾ ਵਿੱਚ ਕਹਿਦੀ ਹੈ ਜੇ ਕਈ ਮਣ ਵਗਨੀ ਲੋਹਾ ਪਾਇਆ ਹੋਇਆ ਮੈਂ ਕੋਇਆ ਡਿੱਟਾ ਲਾਦਾ ਆਯੂ ਮੈਂ ਲਸਾ ਕਦੇ ਹੀ ਮਦੀਨੇ ਗਿਆ ਹੋਵੇ ਕਿਆ ਬਾਤ ਹੈ ਮੈਂ ਤਿਆਰੀ ਕਰਾਂ ਮੈਂ ਮਜਾ ਲੈ ਕਦਾ ਮਦੀਨੇ ਗਿਆ ਹੋਵੇ ਅਦੇ ਹਾ ਕੈਦੀ ਹਾ ਕੈਦੀ ਲਫ਼ਜ਼ ਕੈਦੀ ਆਏ
ਠੱਡਾ ਬਿਸਮਿਲਾ ਹਾ ਕਦੀ ਜਦੋਂ ਮੇਰੇ ਮੌਲਾ ਇਮਾਮ ਕਾਦਮ ਦੇ ਘਰ ਇਮਾਮ ਰਲਾ ਦੀਆਂ ਮਥਈ ਲਫ਼ਜ਼ ਕਹਿ ਦਿਆ ਠੱਡਾ ਸਾਬਰ ਕਦਾ ਯੂਬ ਲੋ ਕਦੀ ਸਨ ਉਹਨਾਂ ਦੀ ਮਰਜ਼ੀ ਤੂੰ ਨਜ਼ਰ ਗੁਨਾਹਗਾਰ ਪਿਆ ਹੋਵੇ ਹਤਮਨ ਕਹਦਾ ਸਰਦਾਰ ਤੁਸਾਂ ਮੇਰੇ ਨਾਮ ਤੂੰ ਕਿਵੇਂ ਵਾਕਫ ਹੋ ਜਿਹੜੇ ਬੈਠੇ ਹੋ ਜਾਂ ਜਿਹੜੇ ਖੜੇ ਲਿਖਾ ਮੇਰੇ ਪਾਸੇ ਅਦੇ ਤੁਸਾਂ ਮੇਰੇ ਨਾਮ ਤੂੰ ਕਿਵੇਂ ਵਾਕਫ ਹੋ ਗਰੀਬਾਂ ਦੇ ਨਾਂ ਪੁੱਛਦਾ ਯਾ ਦੱਸਾਂ ਤੇ ਕੋ ਟੁਰਦੇ ਲਤੀ ਕਰੀਆਂ ਗੱਲਾਂ ਆਖੀਆਂ ਕਿਆ ਬਾਤ ਹੈ ਬਾਈ ਅਲਹਮਦੁਲਿਲਾ ਬਿਸਮਿਲਾ ਬਿਸਮਿਲਾ ਕੁਰਨਾਣ ਸ਼ਰਮਾ ਅਖਨਰ ਉਹਨੇ ਕਰੋ ਤੇਰੀ ਧੀ ਤੇ ਟੁੱਟਦੇ ਵੇਲੇ ਕਿਹੜੀਆਂ ਗੱਲਾਂ ਔਖੀਆਂ ਸਹੀ ਅਦਾ ਦਾ ਯੂਬ ਮਦੀਨੇ ਵਾਲਾ ਰਦਾ ਉਹਦਾ ਬਾਬਾ ਮਦੀਨੇ ਵਾਲਾ ਰਦਾ ਦਾ ਬਾਬਾ ਤੇਰਾ ਸੱਤਵਾਂ ਇਮਾਮ ਮੂਸਾ ਕਾਦਮ ਇੱਥੇ ਮਿਲ ਵਨੀ ਇੱਥੇ ਹੀ ਮਿਲ ਵਣੀ ਸੁਣਾਉਣ ਲੈ ਸੇ ਮੈਨੂੰ ਨਹੀਂ ਪਤਾ ਕਿਹੜਾ ਬੰਦਾ ਸਮਝ ਸੀ ਅਦੇ ਅੱਲਾ ਮਾਨ ਕਰ ਕਦਾ ਮੇਰੀਆਂ ਅੱਖਾਂ ਇਜਾਦੇ ਇਮਾਮਤ ਤੂੰ ਭੁੱਲ ਸਕਦੀ ਹੈ ਉਹ ਵੇਲੇ ਮੁੱਦਤ ਦੇ ਪਰੇਸ਼ਾਨ ਵਾਲ ਜਿਹੜਾ ਤੁਹਾਡਾ ਕਦਾ ਖੜੇ ਮੈਂ ਤੁਹਾਡੇ ਬਗਦਾ ਦਾ ਕਦੀ ਮਾਇਆ ਰਜ਼ਾ ਦਾ ਬਾਬਾ ਮਾਇਆ ਜੇ ਗੁਗਲੇ ਦਵਦੇ ਤੇਰਾ ਸਤਵਾਂ ਇਮਾਮ ਕਾਦੇ ਮਾਇਆ ਅਲਹਮਦੁਲਿਲਾ ਅਲਹਮਦੁਲਿਲਾ ਗਰਮੀ ਚਲੀ ਰਦਾ ਉਹਦਾ ਬਾਬਾ ਮਾਇਆ 14 ਸਾਲਾਂ ਦਾ ਕੈਦੀ ਮਾਇਆ ਜਦੋਂ ਸੁਣਿਆ ਤੈਸ ਜਦੋਂ ਪਹਿਚਾਣੈਸ ਇਹੋ ਮੇਰਾ ਇਮਾਮ ਹੈ ਜਦੋਂ ਪਹਿਚਾਣੈਸ ਨਾ ਇਹੋ ਮੇਰਾ ਇਮਾਮ ਹੈ ਇਮਾਮ ਦੇ ਕਦਮੇ ਠਹਿ ਪਏ ਮੇਰੇ ਦੇਖੇ ਆਤਮਨ ਕਹਦੇ ਸਰਦਾਰ ਬਿਸਮਿਲਾ ਕਰਾ ਸਰਦਾਰ ਮੇਰੀ ਜੁਰਤ ਨਹੀਂ ਨੌਕਰ ਮਰੀ ਮੈਂ ਪੁੱਛਦਾ ਕਿਹੜੇ ਜੁਰਮੇ ਚ ਕੈਦੇ ਸੈਯਦਾ ਦੇ ਹੋਰ ਤਾਂ ਕੋਈ ਕਸੂਰ ਨਹੀਂ ਜੁਰਮ ਇੱਕੋ ਹੈ ਜੋ ਮੈਂ ਰਾਤ ਸੈਯਦਾ ਹੋਰ ਕੋਈ ਕਸੂਰ ਨਹੀਂ ਮੈਨੂੰ ਨਹੀਂ ਪਤਾ ਵੱਡਾ ਬੰਦਾ ਤੇਰੀ ਮਰਜ਼ੀ ਮੈਨੂੰ ਦੇਖ ਨਾ ਦੇਖ ਅਦੇ ਮੌਲਾ ਨੌਕਰ ਕੁੜਾ ਸਿਆ ਕਿਤਨੀ ਮੁੱਦਤ ਗੁਜ਼ਰੀ ਜਲੇ ਮੁੱਦਤ ਨਾ ਮੈਂ ਸੈਯਦਾ ਦਾ ਕਹਿ ਜ਼ਿਆਦਾ ਇੱਥੇ ਮੈਂ ਕੋਈ ਉਹ 14 ਸਾਲ ਕੋਸ਼ਿਸ਼ ਕਰ ਛੋੜ ਇਮਤਿਹਾਨ ਨਗੀਦਾ ਕਰ ਇੱਥਾਂ ਇਹ 14ਵਾਂ ਸਾਲ ਹੈ ਅਦੇ ਸਰਦਾਰ ਸਰਦਾਰ 14ਵਾਂ ਸਾਲ ਅਦੇ ਮੌਲਾ ਤੁਸੀਂ ਮੈਂ ਕੋ ਦੁਆ ਕੀਤੀ ਮੈਂ ਅਸਫਹਾਨ ਦਾ ਵੱਡਾ ਤਾਜਰ ਹਾਂ ਮੇਰਾ ਮਕਸਦ ਤਿਜਾਰਤ ਨਹੀਂ ਮੈਂ ਗੁਲੇਂ ਦਾ ਵਧਾ ਵੀ ਮੈਂ ਕੋ ਲੱਭਦਾ ਨਾ ਨਹੀਂ ਬਿਸਮਿਲਾ ਕਰਾਂ ਅਦੇ ਮੌਲਾ ਨੌਕਰ ਮਰੀ ਵਤ ਮੈਂ ਕੋਈ ਇਤਨੀ ਦੌਲਤ ਰੇ ਇੱਥਾਂ ਜੋ 14ਵਾਂ ਸਾਲ ਲਈ ਮੌਲਾ ਮੇਰੇ ਤਰਾ ਵੀ ਥੀ ਮੇਰੇ ਕੋਲ ਬੜੀ ਦੌਲਤ ਹੈ ਮੈਂ ਦੌਲਤ ਰੇ ਨਾ ਤੇਰੀਆਂ ਕੈਦਾਂ ਛੁੜਵੈ ਨਾ ਰਦਾ ਦਾ ਬਾਬਾ ਘਰ ਵੱਲ ਵਜਿਆ ਸੈਯਦਾ ਦਾ ਰਿਸ਼ਵਤ ਰੇ ਕਿ ਮੇਰੀਆਂ ਕੈਦਾਂ ਨਾ ਛੁੜਵਾ ਸੁਣਾਉਣ ਮੈਂ ਇਮਾਮ ਰਿਸ਼ਵਤ ਸ਼ਰਨ ਹਰਾਓ ਮੈਂ ਅਦੇ ਮੌਲਾ ਕਦੇ ਇੰਤਲੇ ਵਰਲਾ ਸੇ ਜਾਂ ਪੂਰੀ ਜ਼ਿੰਦਗੀ ਕੈਦ ਨਿਭਾਏ ਸੇ ਸੈਯਦਾ ਦਾ ਨਹੀਂ ਇਹ ਦੱਸਾਉ ਕਿਹੜਾ ਮਹੀਨੇ ਅਦੇ ਮੌਲਾ ਜਮਾਦੀ ਉਸਾਦੀ ਹੈ ਗਰੀਬ ਅਗਲਾ ਕਿਹੜੇ ਅਦੇ ਮੌਲਾ ਰਜਬ ਹੈ ਸੈਯਦਾ ਦਾ ਰਜਬ ਦੀ ਪੰਜੀ ਹੋ ਸੀ ਮੇਰੀ ਕੈਦ ਛੁੱਟ ਵੜੀ ਪੰਜੀ ਕੂ ਥੋੜਾ ਜਿਹਾ ਬਿਆਹ ਉੱਚਾ ਹੋਵੇ ਅਰਥ ਲੱਗਦਾ ਮਾਮੂਲ ਜਾਵੇ ਪੰਜੀ ਕੂ ਕੈਦ ਛੁੱਟ ਵੰਨੇ ਅਦੇ ਮੌਲਾ ਸਿੱਧਾ ਇੱਥੇ ਬੈਠੇ ਇੱਕ ਨਾ ਲੱਗ ਮੈਂ ਤੁਹਾਰੀ ਕਿਤੇ ਇਤਨੀ ਮਿਹਨਤ ਮੌਲਾ ਗਵਾਏ ਮਾਰ ਦੇ ਪਹਿਲੇ ਡਾਲੇ ਨੱਕ ਪੜਦੇ ਪੜਦੇ ਤੁਹਾਰੀ ਖਾਤਰ ਮਿਹਨਤ ਕਰਦੇ ਕਰਦੇ ਪਸੀਨਾ ਆ ਗਏ ਮੌਲਾ ਗਵਾਏ ਤੁਹਾਰੀ ਖਾਤਰ ਮੇਰਾ ਪਿਆਰ ਹੈ ਮੇਰੇ ਵਾਜਬ ਅਲ ਕਦਰ ਹਨ ਜਿਹੜੇ ਫੋੜੀ ਵਿੱਚ ਹਨ ਵਰਨਾ ਤਾਂ ਜ਼ਾਕਰੀ ਬੰਦਾ ਕਰਿਆ ਤਾਂ 15-20 ਮਿੰਟ ਪੜ੍ਹ ਕੇ ਲੱਗਾ ਵੰਜਾ ਤੂੰ ਰੋਵੋ ਨਾ ਰੋਵੋ ਕੋਈ ਮੇਰੀ ਸਿਹਤ 'ਤੇ ਅਸਰ ਤਾਂ ਨਹੀਂ ਇੱਥੇ ਮੈਂ ਤੁਹਾਡੇ ਕੋਲ ਮੌਲਾ ਗਵਾਏ ਨਾ ਨਿਆਜ਼ ਦਾ ਲਾਲਚ ਨਾ ਕੋਈ ਦਾਵਤਾਂ ਦਾ ਲਾਲਚ ਅਦੇ ਪੰਜੀ ਕੂ ਕੈਦ ਸਿਰ ਹਲਾਓ ਚਾ ਛੁੱਟ ਵੰਜਣੀ ਹੈ ਹੁਣ ਮੈਂ ਦੇਦਾ ਇਹ ਤੁਹਾਡਾ ਇਲਾਕਾ ਇਹ ਬੜੇ ਅਰਸੇ ਦਰਾਜ਼ ਤੋਂ ਮਸ਼ਹੂਰ ਹੈ ਸਾਰਾ ਬਾਬਾ ਹੀ ਤੁਹਾਡੇ ਇਲਾਕੇ ਮੂੰਹ ਪੜਦਾ ਹੈ ਇੱਕ ਜ਼ਾਕਰੀ ਦਾ ਲਫ਼ਜ਼ ਆਦਾ
ਤੁਹਾਡੇ ਮਿਜ਼ਾਜ ਦਾ ਮੈਂ ਪਤਾ ਲੱਗ ਪਿਆ ਸੀ ਜੇ ਤੁਸੀਂ ਕਿਤਨੇ ਸੋਹਣੇ ਲਫ਼ ਸੁਣ ਦੇਵੇ ਆਦੇ ਮੌਲਾ ਇਹ ਪੰਜੇ ਪੰਜੀ ਕੋ ਕੈਦ ਛੁੱਟਣੀ ਵੀ ਆਦੇ ਮੌਲਾ ਮੈਂ ਬਸ ਘਰ ਨਾ ਵਹਿੰਦਾ ਇਮਾਮ ਫਰਮਾ ਘਰ ਨਹੀਂ ਵਹਿੰਦਾ ਕਿਤੇ ਵਹਿੰਦਾ ਆਦੇ ਮੈਂ ਕੈਦ ਖਾਨੇ ਦੇ ਬੂਹੇ ਤੇ ਬੈਠਾ ਰਹਾਂ ਹਾਏ ਤਾਂ ਖਰਚਾ ਯਾਰ ਤੇਰੀ ਨੌਕਰੀ ਕਰੇ ਸਾਂ ਤੁਹਾਡਾ ਮੁਲਾਕਾਤ ਹੀ ਕੋਈ ਨਹੀਂ ਆਇਆ ਕਿਆ ਬਾਤ ਹੈ ਭਾਈ ਕੋਸ਼ਿਸ਼ ਕਰ ਛੋੜ ਯਾਰ ਓਏ ਮੇਰਾ ਚੰਨ ਹੱਥ ਖੋਲ ਬੈ ਜ਼ਿੰਦਗੀ ਹੋ ਵੀ ਬਿਸਮਿਲਾ ਇਮਾਮ ਫਰਮਾਏ ਘਰ ਵੱਲ ਵਨ ਸਾਡੇ ਕੋ ਬੱਚੇ ਰੁਵਾਵੇ ਉਹਨਾਂ ਦੀ ਮਰਜ਼ੀ ਸਾਡੇ ਕੋ ਬੱਚੇ ਰੁਵਾਵੇ ਉਹਨਾਂ ਦੀ ਮਰਜ਼ੀ ਸਾਡੇ ਕੋ ਰੁਵਾਵੇ ਬੋਲਾ ਚਾ ਸਾਡੇ ਕੋ ਬੱਚੇ ਰੁਵਾਵੇ ਉਹਨਾਂ ਦੀ ਮਰਜ਼ੀ ਇਮਾਮ ਫਰਮਾਇਆ ਸਾ ਕਹੀਂ ਦੇ ਨਾ ਰੁਵੈਂਦੇ ਘਰ ਵੱਲ ਵਣ ਤੇਰੀ ਧੀ ਤੇਰੇ ਵਾਸਤੇ ਡਾਠੀ ਮੂੰਜੀ ਏ ਮੈਂ ਕੋ ਨਹੀਂ ਪਤਾ ਵੀ ਆਖੋ ਬੰਦਾ ਰੁਨਾ ਰੁਨਾ ਧੀ ਵਾਲਾ ਬੰਦਾ ਜ਼ਰੂਰ ਰੋਸੀ ਲਫ਼ਸ ਧੀ ਆ ਜੰਗਲ ਤੇ ਟੱਕਰ ਮਾਰ ਕਦੇ ਨੌਕਰ ਮਰੀ ਮਰੀ ਹਿੱਕ ਦਾ ਇਤਨਾ ਦਰਦੀ ਤੇਰੀਆਂ ਜੋ 18 ਰੋਦੀਆਂ ਮੌਲਾ ਤੇਰੀਆਂ ਧੀਆਂ ਤੇਰਾ ਰਾਹ ਦੇ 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 ਥੱਕ ਪਈਆਂ ਸਾਂ ਕਿਆ ਬਾਤ ਹੈ ਅਲਹਮਦੁਲਿਲਾ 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 ਬੜੀ ਮਿਹਨਤ ਤੋਂ ਬਾਅਦ ਹੋਣਾ ਤਰ ਮਿਰਾਜ ਰਲੇ ਹੁਰ ਨੇ ਬਿਸਮਿਲਾ ਹਿਕ ਵਾਸਤੇ ਬੋਲਾ ਜ਼ਿੰਦਗੀ ਕਰੀ ਹਿਕ ਵਾਸਤੇ ਭਿਜੇ ਨੇ ਤੇਰੀਆਂ ਹੀ ਤਾਂ 18 ਰੋਣੀਆਂ ਕਿਤਨੀਆਂ 18 ਰੋਂਦੀਆਂ ਉਸਨ ਹੁਣ ਜਿਹੜੇ ਬੈਠੇ ਨਾ ਹਰ ਬੰਦਾ ਰੋ ਪਏ ਜਿਹੜੇ ਪਿੱਛੇ ਖੜੇ ਭਾਈ ਜਾਨ ਤੁਹਾਡੀ ਖਾਤਰ ਦੋ ਲਫ਼ਜ਼ ਹੋ ਰਹਾ ਤਾ ਇਜਾਜ਼ਤ ਹੈ ਬਾਬਾ ਤੁਹਾਡੀ ਤਵੱਜੋ ਹੈ ਨਾ ਆਵਾਜ਼ ਠੀਕ ਹੈ ਨਾ ਭਾਈ ਅੱਛਾ ਬਿਸਮਿਲ ਬਿਸਮਿਲਾ ਅਦੇ ਤੇਰੀਆਂ 18 ਰੋਨੀਆਂ ਅਦੇ ਮੌਲਾ ਹੁਕਮੇ ਮੈਂ ਉਮਦੇ ਗੂੰ ਨਾ ਹਿਆ ਕਿਉਂ ਜੁਰਮੇ ਮੌਲਾ ਮੈਂ ਘਰ ਵਾਲਾ ਨਾ ਮੌਲਾ ਮੇਰੇ ਤਰਾ ਦੀ ਥੀ ਮੈਂ ਪੰਜੀ ਕੁ ਕਹਿ ਛੁੱਟੜੀ ਵੀ ਮੇਰੇ ਵਾਸਤੇ ਕਹਿ ਹੁਕਮ ਹੈ ਮੌਲਾ ਤੇਰੇ ਕਿਤਨੇ ਪੁੱਤਰ ਤੇਰੇ ਪੁੱਤਰਾਂ ਦੀਆਂ ਪੰਜੀ ਕੁ ਪੌਸ਼ਾਕਾਂ ਕਿੰਨਾ ਵਾ ਤੇਰੀਆਂ ਕਿਤਨੀਆਂ ਧੀਆਂ ਉਹਨਾਂ ਵਾਸਤੇ ਚਾਦਰਾਂ ਕਿੰਨਾ ਵਾ ਯਾਦਾਂ ਦੇ ਪੌਸ਼ਾਕਾਂ ਦੀ ਲੋੜ ਨਹੀਂ ਚਾਦਰਾਂ ਦੀ ਜ਼ਰੂਰਤ ਨਹੀਂ ਰਜਬ ਦੀ ਪੰਜੀਆਂ ਦੇ ਨਿਆੜੇ ਫੁੱਲ ਬਗਦਾਦ ਤੇ ਆਵੇ ਫਰ ਪਵੇ ਤੇ ਕਫਨ ਚਈ ਆਵੇ ਆਦੇ ਪੁੱਤਰਾਂ ਦੀਆਂ ਪੌਸ਼ਾਕਾਂ ਮੰਗਿਆ ਧੀਆਂ ਦੀਆਂ ਚਾਦਰਾਂ ਕਿਆ ਬਾਤ ਹੈ ਆ ਮੇਰੀ ਸੈਣ ਨੂੰ ਕੁਰਲਾਂਦਾ ਦੇਖ ਬਿਸਮਿਲਾ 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 ਪੁੱਤਰਾਂ ਦੀਆਂ ਪੋਸ਼ਾਕਾਂ ਨਿੰਨੀ ਮੰਗੀਆਂ ਇਹ ਜਿਹੜੇ ਰੋਵਣ ਦੀ ਕੂਕ ਹੈ ਨਾ ਇਹ ਬੇਵਸ ਮੌਲਾ ਗਵਾਏ ਪੁੱਤਰਾਂ ਦੀਆਂ ਪੋਸ਼ਾਕਾਂ ਨਿੰਨੀ ਥੋੜ੍ਹਾ ਹੋਰ ਪੜ੍ਹੋ ਚਾ ਕਿਆ ਬਾਤ ਹੈ ਭਾਈ ਮੌਲਾ ਗਵਾਏ ਹੁਣ ਹੱਕ ਅਦਾ ਹੋ ਗਿਆ ਪੁੱਤਰਾਂ ਦੀਆਂ ਪੋਸ਼ਾਕਾਂ ਨਾ ਧੀਆਂ ਦੀਆਂ ਚਾਦਰਾਂ ਮੰਗਈ ਤੇ ਉਹੀ ਕਫਨ ਕੇ ਕਫਨ ਪੁੱਛਣ ਨਾ ਕਫਨ ਕਿਉਂ ਮੰਗਈ ਇਮਾਮ ਫਰਮਾਇਆ ਹੁਣ ਨਾ ਪੁੱਛ ਮਰ ਵੈਸੇ ਜਿਹੜਾ ਪੰਜੀ ਕੋ ਵੱਤ ਆਸੇ ਵਾਲੇ ਸਾਰਾ ਰਾਜ਼ ਖੁੱਲ ਵੈਸੀ ਜਿਤਨੇ ਬੈਠੇ ਹੋ ਜਾਂ ਜਿਹੜੇ ਖੜੇ ਹੋ ਤੁਸੀਂ ਹੁਸੈਨ ਦੀ ਅੰਮਾ ਕੋ ਢੇਰ ਪਿਆਰੇ ਹੋਵੇ ਤਾਕੂ ਇਮਾਮ ਮੂਸਾ ਕਾਦਮ ਦੀ ਗੁਰਬਤ ਦਾ ਵਾਸਤਾ ਹੈ ਜਿਹਦੇ ਮੈਂ ਡੁੱਖ ਖੜਾ ਫੜਦਾ ਮੇਰੇ ਦੇਖੋ ਮੈਂ ਤੁਹਾਡਾ ਸਾਰਿਆਂ ਦੇ ਕੋ ਹੱਥ ਬੱਧੀ ਖੜਾ ਮੇਰੇ ਹੱਥ ਬੱਧੇ ਦੇਖੋ ਤੁਹਾਡੇ ਕਦਮਾਂ ਦੇ ਹੱਥ ਜਿਹੜੇ ਖੜੇ ਹੋ ਜਾਂ ਜਿਹੜੇ ਬੈਠੇ ਹੋ ਕਦਮਾਂ ਦੇ ਹੱਥ ਮੈਂ ਦੁਆ ਮੰਗਣਾ ਤੁਹਾਡੀ ਖਾਤਰ ਹਰ ਬੰਦਾ ਅਮੀਨ ਆਖੇ ਸਦਕਾ ਇਮਾਮ ਮੂਸਾ ਕਾਦਮ ਦੀਆਂ ਧੀਆਂ ਦਾ ਇਨਸ਼ਾਅੱਲਾ ਕਦਾਂ ਦੁਨੀਆਂ ਦਾ ਕੋਈ ਪਿਓ ਆਪਣੀ ਧੀ ਦੇ ਸਾਹਮਣੇ ਰੋਵੇ ਨਹੀਂ ਹਾਏ ਕਰ ਛੋੜ ਹਾਏ ਕਰ ਛੋੜ ਹਾਏ ਕਰ ਛੋੜ ਪਿਓ ਜਿਹੜਾ ਗਰੀਬ ਹੋਵੇ ਨਾ ਧੀ ਵਾਸਤੇ ਬਾਦਸ਼ਾਹ ਹੁੰਦਾ ਹੈ ਬਿਸਮਿਲਾ ਕਰਾਂ ਘਰ ਵੱਲ ਆਏ ਅਯੂਬ ਘਰ ਵੱਲ ਆਏ ਚਾਚਾ ਮੈਂ ਲਿਖਿਆ ਅਯੂਬ ਘਰ ਵੱਲ ਆਏ ਇਹਦੀ ਇੱਕ ਧੀ ਹੈ ਘਰ ਵਾਲੀ ਮਰ ਗਈ ਹੈ ਜਦੀਮ ਦੀ ਅੱਗੂ ਖਾਣਾ ਰੱਖਾ ਖਾਣਾ ਨਹੀਂ ਖਾਂਦਾ ਇਮਾਮ ਦੇ ਦੁੱਖਾਂ ਤੇ ਰੋਂਦਾ ਹੈ ਦੀਆਤ ਮਨ ਕਹਦੇ ਬਾਬਾ ਖਾਣਾ ਖਾ ਤਿਜਾਰਾ ਤੇ ਖਾਟਾ ਇਦਾ ਸਭ ਬਿਵਾਰਸ ਹੈ ਸਵੇਰੇ ਮੈਂ ਕੁਨਾ ਅੱਲਾ ਮਦੀਨੇ ਰਦਾ ਤੇ ਬਾਬੇ ਦੇ ਜੁਲਸੂ ਦੁਆ ਕਰਵਾ ਸੁਅੱਲਾ ਵਧੀਆ ਬਰਖ ਨਾ ਪੈਸੀ ਜਲੇ ਰਦਾ ਤੇ ਬਾਬੇ ਦਾ ਨਾਮ ਹੈ ਪਿਟਕਾ ਦੇ ਜੇ ਕੋ ਪਿੰਨਣ ਤਿਆਰ ਹੈ ਉਹ ਕਹਦੀ ਹੈ ਅੱਜ ਬਾਬਾ ਇਮਾਮ ਕਹਦੀ ਹੈ ਕਿਆ ਬਾਤ ਹੈ ਭਾਈ ਅਲਹਮਦੁਲਿਲਾ ਬਿਸਮਿਲਾ ਬਿਸਮਿਲਾ
ਹਦਾ ਜੇ ਕੋ ਪਿੰਨ ਤਿਆਰ ਹੈ ਉਹ ਕਹਿ ਦੀ ਓ ਜੇ ਕੋ ਪਿੰਨ ਤਿਆਰ ਹੈ ਹੋ ਬੋਲੋ ਚਾ ਕਹਿ ਦੀ ਇੱਕ ਲਫ਼ਜ਼ ਆਦਾ ਰੁਕ ਕੇ ਥੱਕ ਨਾ ਗਿਆ ਕੁਛ ਬੰਦਿਆਂ ਦੇ ਮਿਜ਼ਾਜ ਨਾ ਮਿਲਾ ਸਕਾਂ ਜਦ ਆਖਸ ਆਖਰੀ ਬੰਦੇ ਤੱਕ ਜਦ ਅਯੂਬ ਧੀ ਕੋ ਆਖੇ ਨਾ ਜੇ ਪਿੰਨਣ ਤੇ ਆ ਰਹੇ ਇਮਾਮ ਕਹਿ ਦੀਏ ਮੇਰੀ ਇੱਕ ਧੀ ਹੈ ਮੇਰੇ ਅਲਹਮਦੁਲਿਲਾ ਹਿੰਦ ਛੋਟੇ ਛੋਟੇ ਹਿੰਦ ਮੇਰੇ ਪੰਜ ਪੁੱਤਰ ਤੇ ਧੀ ਮੇਰੀ ਇੱਕ ਹੈ ਮੈਂ ਕੁਰਬਾਨ ਕਰਾਂ ਆਪਣੀ ਧੀ ਇਮਾਮ ਮੂਸਾ ਕਾਦਮ ਦੀਆਂ ਧੀਆਂ ਦੇ ਪੈਰਾਂ ਦੇ ਨਿਸ਼ਾਨਾਂ ਤੋਂ ਹਕੀਮ ਸਾਹਿਬ ਜਿਹੜਾ ਪਿਓ ਆਖਦ ਨਾ ਜਿਹਨੇ ਪਿੰਨਣ ਦਾ ਆਦੀ ਬੈਠੀ ਉਹ ਤਾਂ ਕਹਿੰਦਾ ਪਿਆ ਨਹੀਂ ਬਹਿੰਦਾ ਚਾਚਾ ਵਾਲੇ ਵੀ ਕੋਈ ਵਸ ਨਹੀਂ ਲਗਾ ਨਿੱਕੇ ਨਿੱਕੇ ਹੱਥ ਪਿਓ ਦੀ ਡਾੜੀ ਤੇ ਲਾ ਕੇ ਦੇ ਬਾਬਾ ਜਿਹੜਾ ਇਮਾਮ ਕਹਿੰਦੇ ਚਾ ਤੁਸਾਂ ਘਰ ਕਿਉਂ ਵੱਲ ਆਇਓ ਹਾਏ ਘਰ ਥੋੜੇ ਧੀਆਂ ਦੇ ਪਰਦੇ ਹੋਣੇ ਕਿਆ ਬਾਤ ਹੈ ਭਾਈ ਅਲਹਮਦੁਲਿਲਾ ਜੀ ਵੀ ਸਵੇਲੇ ਆਹ ਤਾਂ ਕਿ ਕਰਾਂ ਅੱਜ ਇਮਾਮ ਦੇ ਕੋਲ ਠੀਕ ਪਿਆ ਹੋਇਆ ਉਹਨੇ ਨੌਕਰੀ ਕਰਿਆ ਇਮਾਮ ਸਾਡੇ ਹੱਕ ਦੁਆ ਕਰਿਆ ਅਖਸ ਦੀ ਤੇਰੇ ਵਾਸਤੇ ਘਰ ਭੇਜਿਆ ਸੀ ਤੇਰੇ ਵਾਸਤੇ ਘਰ ਭੇਜਿਆ ਸੀ ਅਜੇ ਬਾਬਾ ਮੈਂ ਇਮਾਮ ਕਿਤਨੀ ਪਿਆਰੀ ਹਾਂ ਹਾਂ ਮੇਰੀ ਜੀ ਇਮਾਮ ਕੋ ਬਹੁ ਪਿਆਰ ਹੈ ਅੱਛਾ ਮੇਰੀ ਮਾਂ ਮਰ ਗਈ ਹੈ ਮਜਾ ਲੈ ਅਜੇ ਮੇਰੀ ਮਾਂ ਮਰ ਗਈ ਹੈ ਬਾਬਾ ਬਾਬਾ ਮੈਂ ਯਤੀਮ ਹਾਂ ਪਿਓ ਦੇ ਡਾੜੇ ਤੇ ਹੱਥ ਲੈਣ ਸਵਾਦ ਸਾਹਮਣੇ ਮਿੱਟੀ ਤੇ ਬਹਿ ਗਈ ਹੈ ਆਦੀ ਬੈਠੀ ਬਾਬਾ ਬਾਬਾ ਰੋਂਦਾ ਮੈਨੇ ਤੇ ਮੈਂ ਤੇਰੇ ਕੋਲ ਯਤੀਮ ਧੀ ਹਾਂ ਮੈਂ ਹੱਥ ਬੱਧੀ ਬੈਠੀ ਹਾਂ ਮੇਰੀ ਪੂਰੀ ਜ਼ਿੰਦਗੀ ਜਿਵੇਂ ਗੁਜ਼ਰੀ ਨਾ ਮੈਂ ਉਵੇਂ ਬਾਬਾ ਗੁਜ਼ਾਰ ਛੁੜੇ ਸਾਂ ਬਾਬਾ ਕਦੇ ਹੀ ਕੋਈ ਸ਼ਰਮ ਮੰਗਦਾ ਬਾਬਾ ਮੇਲੇ ਤੇ ਮਿੰਨਤ ਲਾਵੇਂ ਹੁਣ ਜਦੋਂ ਰਜ਼ਾ ਦੇ ਬਾਬੇ ਦੇ ਕੋਲ ਵੰਜੇ ਨਾ ਮੈਂ ਕੋ ਨਾਲ ਗਿੱਧੀ ਜੁਲੇ ਕਿਆ ਬਾਤ ਹੈ ਭਾਈ ਅਲਹਮਦੁਲਿਲਾ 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 ਕਿਆ ਬਾਤ ਹੈ ਭਾਈ ਬਿਸਮਿਲਾ ਅੱਛਾ ਮੇਰੀ ਦੀ ਲੈਵਲ ਸਾਂ ਅੱਛਾ ਮੇਰੀ ਦੀ ਲੈਵਲ ਸਾਂ ਚਵੀ ਰਜਬ ਕੋ ਸੰਦੀਪ ਨੇ ਸ਼ਾਇਕ ਦਰੋ ਗਏ ਲਾਨਤ ਬੋਲ ਕੇ ਕਰੋ ਸੰਦੀ ਕਮੀਨੇ ਤੇ ਬੋਲ ਕੇ ਲਾਨਤ ਕਰ ਛੋੜ ਸੰਦੀ ਕਮੀਨੇ ਤੇ ਅੰਗੂਰਾਂ ਦੀ ਪਲੇਟ ਚ ਆਖੇ ਨਾ 14 ਸਾਲਾਂ ਦੇ ਕੈਦੀ ਦੇ ਸਾਹਮਣੇ ਖਿੰਨਾ ਹੈ ਗਰੀਬ ਰੁਮਾਲ ਹਟਾਏ ਨਿੱਕੇ ਮੇਰੇ ਚੰਨ ਇਮਾਮ ਦੇ ਸਾਹਮਣੇ ਨਾ ਅੰਗੂਰਾਂ ਦੀ ਪਲੇਟ ਉੱਤੇ ਰੁਮਾਲ ਗਰੀਬ ਰੁਮਾਲ ਹਟਾਏ ਅੰਗੂਰਾਂ ਦੇ ਰਿਠਸ ਵੱਤ ਅਸਮਾਨ ਦਾ ਮੂੰਹ ਕਰਕੇ ਕਹਿ ਅੱਲਾ ਮੈਂ ਤੇਰੀ ਰਜ਼ਾ ਤੇ ਰਾਜ਼ੀ ਹਾਂ ਹਾਏ ਕਰ ਛੋਣੇ ਯਾਰ ਹਾਏ ਕਰ ਛੋਣੇ ਸੰਧੀਏ ਦੇ ਇੱਕ ਦਾਣਾ ਤੋੜੇਸ ਮੂੰਹ ਚ ਪਾਇਸ ਜਿਗਰ ਚੱਕ ਬਲੀਏ ਮੈਂ ਕੋ ਕਹ ਸੰਧੀ ਅੰਗੂਰ ਚਾਹ ਮੈਂ ਕਹਿ ਦੀ ਨਾ ਪਸੰਦ ਨਹੀਂ ਅਦੇ ਸੰਧੀ ਇਤਨਾ ਅਰਸਾ ਥੀ ਗਏ ਤੁਸੀਂ ਮੈਂ ਸਮਝਾਤਾ ਨਹੀਂ ਜਦੋਂ ਰੂਮ ਦੇ ਹਕੀਮ ਕੋਲੋਂ ਨਾ ਡਾਕਟਰ ਕੋਲੋਂ ਤੁਹਾਡੇ ਬੰਦੇ ਹੀ ਜ਼ਹਿਰ ਕੀਤੀ ਉਹ ਡਾਕਟਰ ਦਾ ਦਾਵਾ ਹੀ ਮੇਰੀ ਜ਼ਹਿਰ ਸਮੁੰਦਰ 'ਚ ਇੱਕ ਕਤਰਾ ਸੱਟੋ ਸਮੁੰਦਰ ਦੀਆਂ ਮੱਛਲੀਆਂ ਤੜਪ ਤੜਪ ਕੇ ਬਾਹਰ ਆਵਣ ਲੱਗੋ ਸੰਧੀ ਇਹ ਜੋ ਜ਼ਹਿਰ ਨੇ ਮੈਂ ਅੱਲਾ ਰਾਸੀ ਦਾ ਕੋ ਰੋਵਣ ਵਾਲਾ ਬਿਠੀ ਮੇਰੇ ਜਿਸਮ ਤੇ ਚੋਖਾ ਮਾਸ ਬਚ ਗਿਆ ਇੱਕ ਇਹ ਮੇਰੇ ਬਾਬੇ ਦਾ ਲਾਭ ਸਹੀ ਰੂਮ ਦੇ ਡਾਕਟਰ ਦੂਸਰੀ ਗੱਲ ਮੇਰਾ ਬਾਬਾ ਪੜਦਾ ਹੁੰਦਾ ਇਹਦੀ ਸਖਤ ਜ਼ਹਿਰ ਆਈ ਇਮਾਮ ਫਰਮਾਇਆ ਮੈਂ ਜਾਣਦਾ ਅਗਰ ਜਾ ਦੁੱਧ ਦੇਵਣ ਵਾਲੇ ਜਾਨਵਰ ਦੇ ਸਿੰਘ ਦੇ ਸਿਰੇ ਤੇ ਇੱਕ ਕਤਰਾ ਲਵਾ ਨਾ ਉਹ ਦੁੱਧ ਦੀ ਜਗ੍ਹਾ ਤੇ ਉਹਦੇ ਥਲਾਂ ਚ ਖੂਨ ਆਉਣ ਲੱਗ ਪੈਂਦਾ ਜ਼ਹਿਰ ਉਸਦਾ ਅਸਰ ਹੁੰਦਾ ਆਈ ਇਹਦੀ ਸਖਤ ਜ਼ਹਿਰ ਆਈ ਕਦੇ ਇਹਦੀ ਜੋ ਦਿੰਦੇ ਦੂਜਾ ਜੋ ਖਵੈਂਦੇ ਮੇਰਾ ਕਦੇ ਰੋਵਣ ਵਾਲਾ ਡਿੱਠੇ ਹੀ ਤੁਹਾਡਾ ਮਕਸਦ ਹੋ ਗਏ ਮੇਰੇ ਜਿਗਰ ਕੋ ਖਾ ਗਈ
मौला हुसैन मौला मूसा कादम दा वास्ता वे मैं एक लफ्ज अदा मैं पूरी जिंदगी करा औखा लफ्ज नहीं पढ़ा नदर अल्लाह नियाज हुसैन सर चाओ देखो मेरे पास जेडी आखिरी 14 साल चाचा कैद ही ना ओ रजा दे बाबे निभाइए इन रकू दी हालत संधि दे जन्म मैं ए जहर को एरा इमाम को जिगर को खा गई है ना संधिया दे आज सीखा बामे जितनी तकलीफ इमाम को बोसा देने आ रही है वाती मिट्टी ते झड़न लग गए कौन में समझी गल है ना बिस्मिल्ला अच्छा संधिया दे मैं दौड़ा मैं को पक थी गए आज नहीं बचदा अदा मैं को वेंदा रिठेस आकस वाला अदा मैं वाला है मैं को आकस संधि हर हुकूमत हर कैदी दे कने जय सवाल बंदी संधि मैं कना तो को आखे पानी गरम है मैं नहीं पींदा मेरे देवर लहा मैं घर वेना मैं को धीया वास्ते मुंह जाइए वड़ा बंदा होंदे होसी जंदी हाय ना निकल सी लफ से घर आए संधि ताना मार का दे कैदी तेरे को घर है हाय कर छोड़ यार हाय कर छोड़ इमाम फरमाए मेरा वो घर है जिथे रोजाना तत्हीर तवाफ कर दिए आदम मैं मजबूर हूँ हकम दी तरफ मने जेड़े ते जेवर पाते ने तेरी जिंदगी च नहीं ले सकते संधिया दे जन मैं जेवर लहावण तो इनकार किते जंजीर तो डिठे जंजीर बदन तो त्रुट के परे डटेन आदम इमाम नारा तकबीर बुलंद किते इमाम मेरी अख तो गायब होए बड़ी मुद्दत तो बाद 14 साल का कैदी अपनी हवेली चाहे हाय कर छोड़ यार रदा दी मा दीद भैया बिव्या दे अल्लाह ना लाई अंदर ना वे बगदाद कैदी दा मखाने बिव्या दे अल्लाह ना लाई अंदर ना वे मेरी अधिया सुतिया हुई है सैयद ना लाई मा उच्चा ना बोल बगदाद कैदी माया आओ कोई गल नहीं कोई अच्छा आवन कोई गल नहीं भाई कैदी माया 14 साल दा कैदी माया रदा दा बाबा माया पहले नसा मेरी अंधियां की दिन वार जी बंदा बंदा ढेर दिया बाद घर आवे ना बंदा पहले पहले औलाद दा पुछ दे बोल मौला दा वास्ते पहले पहले कहंदा पुछ दे औलाद दा पुत्रां दा या धियां दा बिस्मिल्ला करा आओ आला बिस्मिल्ला बड़ी मुद्दत तो बाद 14 साल दा कैदी अपनी हवेली च आए आओ सैयदा दा उच्चा ना बोल आओ मजा फिर कोई गाल नहीं सी मेरे भेरा है मेरे अखी दा नूर है मैं तो कच्ची अलाली आदत नहीं कह दी मसाहब मौला दा जाकर जी लाला तुसा इतनी तकलीफ करो बाहर हुआ था 14 साल ना कैदी माया रदा दा बाबा माया बंदा बिस्मिल्लाह करा बड़ी मुद्दत तो बाद घर आवे पुत्रा ना पूछ दे धीया ना पूछ दे अदे उच्चा ना बोल रदा दा बाबा माया पहले नसा मैं गरीब दिया धीया की थी वार दे कदम दिया दलाव के दे सरदार जना ना तू टूरिये तेरे टूर वंजन तो बाद मगरे बिशाद दिया ना बाला पढ़ के सदारा दिया दे कुमाली मलका उठी खड़ा दिए एक दिन दुख पड़ दिए भैया रोंदिया रोंदिया मिट्टी दे जागो कैदी बाबा मिलन क्या बात है भाई क्या बात है भाई बिस्मिल्लाह करा चाचा बिस्मिल्लाह करा मुद्दा कैदी बाबा ना हथने ना सुनो तो दो मिनट पढ़ा नहीं तो मेरा फेरा आ गया मजमून लाला सतवें बादशाह दा शुरू की खड़ा बिस्मिल्लाह दिन बाबा शुक्र है थोड़े ने वर लह गए थानू धीए याद आई हैं हिक्की गल दा जवाब दे चा मैं को बीबी पाक दे खाली वलण दी कसम है शिया या अहले सुन्नत जमात दे सिर्फ अंदर दिल च पत्थर दा दिल नहीं सी गोश देना ते औलाद ही रख दे हो नहीं सकदा वो बंदे दी बेबस ढा न निकले हुसैन दा वास्ते रो नहीं बोल के मेरी गल दा जवाब रे उन्ना धियां दे दिल ते के गुजरी हो सी जिन्ना 18 दी आधे पियो को खून दी उल्टी आई हो सी
आज बाबा तको कौन मरेंदा रह गए तने मुंह में जुरात क्यों भई आती है। क्या बात है भाई, अल्हम्दुलिल्लाह अल्हम्दुलिल्लाह, बिस्मिल्लाह बिस्मिल्लाह बिस्मिल्लाह, पर नौकरी तमाम बिस्मिल्लाह। संदिया था मैं डिठे जड़े देवर लहा गया ना वो आप चा चा के बलंग बाबा कुछ देर तो बाद निकवे पैंदा बैठे जड़े लहा गया वो आप चा चा के पैंदा बैठे। पूरी थी गई नौकरी पंजी कू कदा पंजी कू बात सुनो पंजी कू इमाम दा इंतकाल होए कोई गरीब तू गरीब मर वे ऐलान हो लोग जमाते रो नहीं बोल के मेरी गल का जवाब दे तेरे को पुछदा इमाम दा जनाजा हा काफी सारे लोग गए नहीं मैं कोई दी गुरबत दी कसम है बगदाद दी मंडी तू चार मजदूर सनवाए ने मजदूर मैया चैन कैदी दा मैयत बहर नहीं वदा औखे चाइने और थोड़ी कोशिश कोई गल नहीं औखे थोड़ा जो उच्चा कर अर्थ लगदा मुंह ते औखे चाइने बगदाद दी पुल ते पहुंचाई ने भाई अली रदा जाकरी मर गई है अल्लाह दर्जात बुलंद फरमाए थारे बाबे दे सोनी गल सोने लफ पढ़ दे चाचा आशिक हुसैन बाबा सारे मजदूर मई अच्छाई नादे मेंबर साहब बगदाद दे पुल ते पहुंचाई हुण ए लफ सुन सुन तुसा वड्डे बंदे बन गए थारे दिमाग बाईपास लगा गए मजदूर मई अच्छाई बगदाद दे पुल ते पहुंचाई इत कतालपुर मजले सही तो हाले तक पहना फलक से करा करा साले सवाब सारे पियो तो ना रहें अब्दुल खान मैं मजदूर मई अच्छाई बगदाद दी पुल ते पहुंचाई शौकत रदा मेरे बात बने उठी खड़ा थे भाई अदर वड़े पियो दा पुत्रे मजदूर मैयत पहुंचाई नहीं बगदाद दी पुल ते सट छोड़िए तेरे को कोई दा इवें बेवारे से नहीं नहीं वतन ते 18 धीया ते हुन भी पुत्र है बोल छोड़ यार रो नहीं बिस्मिल्लाह कर नौकरी तमाम भाई रोवे न रोवे अपना नसी मजदूर मैयत पहुंचाई हुण है तुहाडे सुणन दा तुहाडे मयार दा इम्तिहान एक ही गल का जवाब दो जो मूड को कितना तरतीब या ए समझ नाल सुन दिया दियो मजदूर जो मैयत पहुंचाई गल का जवाब दो बगदाद दे पुल ते इमाम दा वादा कहंदे नाल आ आयो दा क्या बात है बस हुण मकसद पूरा बिस्मिल्लाह बिस्मिल्लाह बा हुण मकसद पूरा हो गया हुण मैं लगा भाई इतनी देर पढ़न दा मकसद हल हो गया बिस्मिल्लाह करा मजदूरा मैयत पहुंचाई हालत केड़ी है अयूब वादे दे मुताबिक एक निक्की जड़ी थी है मैं कुमाव कराए जा कुंगली ना ले वदे एक कफन ना कपड़ा है जड़ा बगल च पाती वदे पिटे दा वदे आदा दे मैं कु लभदा ही ना तेरे वादे गलत ही नहीं होते अदे बगदाद दी पुल ते डिठे एक मैयत पई है उते कैदियां वाला पुराना कंबल है नाल एक बुढ़िया औरत है जड़ी वाल खोल के रोंदी बैठी है आदि बैठी है कोई धीया सरवावे आ कोई फेणा भगवावे आ तू ते गरीब है तेरा मुलाकात कोई नहीं आया क्या बात है भाई बात एक बंद पड़ता पूरी मजले से कई कई बंदे बंद इंतजार बैठ रहा है जवानी नसी पियो मां को बख्शा हुए अयूबा दा मैं करीब आया मैं कमाई ज्यादा थे मैं दियालत कर गिना कपड़ा हटाए मलंग बाबा कपड़ा हटाए दीद भई है टक्कर मार का दा है जाती बेवार समरना हावी जाती बेवार समरना हावी शाहीन बदला ਤੇ ਆਪਣਾ ਨਾ ਲਾਸ਼ ਤਜੀਦ
مومنین کرام اے اینا کے نزدیک دی ڈیڑھ نمبر دی کور